Like the video, subscribe to the channel and press the bell icon for latest video updates. इस वक्त असी बाईपास लागे सूर्या इनकलेव लोकेलिटी विच हैगे आ। इत्थे एक बहुत अच्छा हर्बल गार्डन है जो कि रोशन लाल शर्मा जी जिहड़ा हैगा इनू रेगूलेट करते हैगे। शर्मा साहब साडे प्रोग्राम में स्वागत। सब तो पहला अपनी फैमिली बैकग्राउंड बारे साडे दर्शकों को जरूर दसो। जनाब मैं हिमाचल प्रदेश डिस्ट्रिक्ट ऊने ਦੇ ਵਿੱਚ ਰੌਣਖਰ ਕਰਕੇ गांव ਹੈ ਤਲਮੇੜੇ ਦੇ ਨੇੜੇ। ਹਾਂਜੀ ਉੱਥੇ ਜੰਦੋੜ ਪਰਿਵਾਰ ਦੇ ਵਿੱਚ ਪੈਦਾ ਹੋਇਆ। ਹਾਂਜੀ ਮੇਰੇ ਬਾਬਾ ਜੀ ਵੈਦ ਸੀਗੇ। ਵਾਹ ਵਾਹ। ਤੇ ਪਿਤਾ ਜੀ 4 ਭਰਾ ਸੀਗੇ। ਉਹਨਾਂ ਨੂੰ ਤੇ ਵੈਦਿਕ ਦਾ ਸ਼ੌਕ ਨਹੀਂ ਸੀ। ਹਾਂਜੀ ਪਰ ਮੇਰੀ ਦਾਦੀ ਜੀ ਕੋਲੋਂ ਮੈਨੂੰ ਇਹ ਸਾਰਾ ਕੁਝ ਸਿੱਖਣ ਨੂੰ ਮਿਲਿਆ। ਤੇ ਮੇਰੇ ਮਾਤਾ ਜੀ ਜਿਹੜੇ ਕਿ 100 ਸਾਲ ਦੇ ਹੈ ਔਰ ਪੂਰਨ ਤੇ ਸਵਸਥ ਹੈ, ਅੱਖਾਂ ਤੋਂ ਠੀਕ ਹੈਗੇ ਹੈ, ਦੰਦ ਠੀਕ ਹੈਗੇ ਹੈ, मतलब रोटी पानी आप खा लेंदे है ते बीपी ਜਾਂ ਸ਼ੂਗਰ ਦੀ ਕੋਈ ਬਿਮਾਰੀ ਉਹਨਾਂ ਨੂੰ ਨਹੀਂ ਹੈ। ਹਾਂ ਉਹਨਾਂ ਦੇ ਇੱਕ ਫ੍ਰੈਕਚਰ ਹੋਇਆ ਉਹਦੀ ਵਜ੍ਹਾ ਨਾਲ। ਚਲੋ ਉਹ ਤਾਂ ਖੈਰ ਕੁਦਰਤੀ ਹੈਂਡੀਕੈਪਡ ਹੈ। ਹਾਂਜੀ ਚਲੋ ਦਰਸ਼ਕੋ ਇਹ ਦੇਖੋ ਇਹਨਾਂ ਦੇ ਮਾਤਾ ਜੀ 100 ਸਾਲ ਦੇ ਆ, ਕੋਈ ਬਲੱਡ ਪ੍ਰੈਸ਼ਰ ਸ਼ੂਗਰ ਕੋਈ ਹੋਰ ਬਿਮਾਰੀ ਨਹੀਂ ਹੈਗੀ ਆ। ਤੋ ਹੁਣ ਅਸੀਂ ਮੈਡੀਸਿਨਲ ਪਲਾਂਟਸ ਬਾਰੇ ਜਾਣਕਾਰੀ ਦਿੰਦੇ ਨਾਲ ਅਸੀਂ ਬਾਕੀ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਆਹ ਪਲਾਂਟ ਜਿਹੜਾ ਹੈਗਾ ਇੱਕ ਬਹੁਤ ਹੀ ਪ੍ਰੀਸ਼ੀਅਸ ਪਲਾਂਟ ਹੈ ਸਰ। ਇਹ ਮੇਰੇ ਖਿਆਲ ਪਾਰ ਜਾਤੇ ਆ ਨਾ। नहीं सर जी, पारजात उधर सामने है। अच्छा ये प्लांट ਜਿਹੜਾ ਹੈ ਅੜੂਸਾ ਤੇ ਸਾਡੀ ਦੇਸੀ ਲੈਂਗੁਏਜ ਦੇ ਵਿੱਚ ਡੋਗਰੀ ਲੈਂਗੁਏਜ ਦੇ ਵਿੱਚ ਇਹਨੂੰ ਬਸੂਟੀ ਕਹਿੰਦੇ ਸੀ। ਬਸੂਟੀ ਹਾਂ ਇਹ ਰੇਸ਼ਾ ਰੂਸ਼ਾ ਲਈ ਕੰਮ ਆਉਂਦਾ ਹੈ। ਜੀ ਸਰ ਜੀ ਰੇਸ਼ੇ ਲਈ ਕੰਮ ਆਉਂਦੀ ਹੈ। ਇਹ 3 ਪੌਦਿਆਂ ਦਾ ਸਰ ਕੰਬੀਨੇਸ਼ਨ ਹੈ। ਆਯੁਰਵੇਦ ਦੇ ਵਿੱਚ ਕਿਹਾ ਗਿਆ ਕਿ ਜਿੱਥੇ ਬਣਾ ਬਸੂਟੀ ਭਰੇ ਉੱਥੇ ਇਨਸਾਨ ਕਿਉਂ ਮਰੇ। ਕਿਆ ਉੱਥੇ ਕੋਈ ਵੈਦ ਨਹੀਂ ਸੀ? ਦੁਆਰਾ ਦੱਸ ਦਿਓ। ਜਿੱਥੇ ਬਣਾ ਬਸੂਟੀ ਭਰੇ ਭਰੇ ਉੱਥੇ ਇਨਸਾਨ ਕਿਉਂ ਮਰੇ। ਅਗਰ ਵੈਦ ਹੈ ਤੇ ਹਰ ਬਿਮਾਰੀ ਦਾ ਇਲਾਜ ਹੈ ਇਹਨਾਂ ਤਿੰਨਾਂ ਦੇ ਵਿੱਚ। ਅੱਛਾ ਔਰ ਇਸ ਹਰਬਲ ਪਾਰਕ ਦੀਆਂ ਇਹ ਤਿੰਨੋਂ ਹੀ ਬਣਾ ਬਸੂਟੀ ਭਰੇ ਸਾਰਿਆਂ ਤੋਂ ਮੇਨ ਸਰਤਾਜ ਬੂਟੀਆਂ ਹੈਗੀਆਂ ਜਿਹਦੇ ਵਿੱਚ ਬਣੇ ਨੂੰ ਮੈਂ ਨੰਬਰ 1 ਤੇ ਲਗਾਇਆ ਸਰ। ਉਹ ਗੇਟ ਦੇ ਕੋਲ ਹੈਗਾ। ਅੱਛਾ ਗੇਟ ਤੇ ਜਿਹੜਾ ਪਹਿਲਾ ਪਲਾਂਟ ਹੈ ਉਹ ਬਣੇਦਾ। ਹਾਂ ਚਲੋ ਉੱਥੇ ਦਰਸ਼ਕੋ ਅਸੀਂ ਉੱਥੇ ਵੀ ਚੱਲਦੇ ਹੈਗੇ, ਉੱਥੇ ਆ ਕੇ ਦਿਖਾਵਾਂਗੇ। ਦੂਜਾ ਬਸੂਟੀ ਸਰ ਇਹ ਹੈਗੀ ਹੈ ਬਸੂਟੀ ਇਹੋ ਆ ਅੜੂਸਾ ਜੀ ਨੂੰ ਕਹਿ ਦਿੰਦੇ ਹੈਗੇ। ਹਾਂ ਤੀਸਰਾ ਕਿਹੜਾ ਸੀ? ਤੀਸਰਾ ਬਰੇ ਆ ਸਰ। ਇਹ ਨਾਲ ਹੀ ਇਸ ਹਿਸਾਬ ਦੇ ਵਿੱਚ ਇਹ ਸਾਹਮਣੇ ਛੋਟੇ ਪਲਾਂਟ ਇਹ ਬਰੇ ਦੇ ਪਲਾਂਟ ਹੈ ਸਰ। ਕਿਹੜੇ? ਇਹ ਵਾਲੇ ਸਾਰੇ ਹੀ। ਅੱਛਾ ਆਹ ਵਾਲੇ ਜੀ। ਇਹ ਜਿੱਥੇ ਜ਼ਿਆਦਾ ਪਾਣੀ ਹੁੰਦਾ ਸਰ ਉਸ ਜਗ੍ਹਾ ਤੇ ਉਗਦੇ ਆ। ਤੇ ਇਹਦੀ ਖੁਸ਼ਬੂ ਆਪ ਜੀ ਦੇਖੋ। ਉਹ ਬਹੁਤ ਖੂਬਸੂਰਤ ਆ, ਬਹੁਤ ਡਿਫਰੈਂਟ। ਇਹ ਕੀਟਾਣੂ ਨਾਸ਼ਕ ਹੈ, ਕੀੜਿਆਂ ਦੀ ਨਾਸ਼ਕ ਹੈ। ਈਵਨ ਇਹਦੀਆਂ ਗੱਠੀਆਂ ਨੂੰ ਕੱਪੜਿਆਂ ਦੇ ਵਿੱਚ ਰੱਖੋ ਤੇ ਉਹ ਕੱਪੜਿਆਂ ਦੇ ਵਿੱਚ ਕੀੜਾ ਨਹੀਂ ਲੱਗਦਾ ਜਿਹੜਾ ਕੱਪੜਿਆਂ ਨੂੰ ਕੱਟਦਾ ਹੈ। ਤੇ ਸਾਹ ਦੀਆਂ ਬਿਮਾਰੀਆਂ ਲਈ, ਬਹੁਤ ਸਾਰੀਆਂ ਬਿਮਾਰੀਆਂ ਲਈ ਇਹ ਤਿੰਨੋਂ ਹੀ ਬੂਟੀਆਂ ਬਣਾ ਬਸੂਟੀ ਭਰੇ ਜਿਹੜੀ ਹੈ 100 ਬਿਮਾਰੀ ਦਾ ਇਲਾਜ ਇਹਨਾਂ ਵਿੱਚ ਹੈਗਾ। ਬਹੁਤ ਘੱਟ ਲੋਕੀ ਲੁਪਤ ਪ੍ਰਾਏ ਹੈਗੀਆਂ ਇਹ। ਸਾਡੇ ਪੰਜਾਬ ਦੇ ਲੋਕੀ ਬਹੁਤ ਘੱਟ ਜਾਣਦੇ ਆ। ਕਿਆ ਬਾਤ। ਉਹ ਸਿਆਣਿਆਂ ਦੇ ਨਾਲ ਹੀ ਗਿਆਨ ਜਿਹੜਾ ਹੈ ਉਹਨਾਂ ਦੇ ਨਾਲ ਹੀ ਚਲਾ ਗਿਆ। ਮਗਰ ਇਹ ਬਹੁਤ ਹੀ ਉੱਤਮ। ਇਹ ਤੁਹਾਡੇ ਮਾਤਾ ਜੀ 100 ਸਾਲ ਦੀ ਉਮਰ, ਬਿਮਾਰੀਆਂ ਤਦ ਨਹੀਂ, ਇਹ ਤੁਸੀਂ ਅਸਲੀ ਖਜ਼ਾਨਾ ਤਾਂ ਰੱਖਿਆ ਆਪਣੇ ਕੋਲ ਹੈ ਨਾ ਜੀ। ਉਹੀ ਸਾਨੂੰ ਦੱਸਦੇ ਆ ਕਿ ਤੁਸੀਂ ਇਹ ਚੀਜ਼ ਵਰਤੋਂ ਕਰੋ ਤੇ ਅਸੀਂ ਉਸੇ ਤਰ੍ਹਾਂ ਕਰੀਦਾ। ਤੁਹਾਨੂੰ ਤਾਂ ਨਹੀਂ ਕੋਈ ਬਿਮਾਰੀ ਸਰ ਲੱਗੀਆਂ ਪਹਿਲਾਂ ਬਿਮਾਰੀਆਂ, ਪਰ ਉਹਨਾਂ ਦੇ ਬਾਵਜੂਦ ਵੀ ਦਵਾਈਆਂ ਦੇ ਸਾਰੇ ਚੱਲੀ ਜਾਂਦੇ ਆ ਸਰ। ਕੋਈ ਕਦੀ ਪੈਗ ਸ਼ੈਗ ਵੀ ਲਾ ਲੈਂਦੇ ਹੋ ਕਿ ਨਹੀਂ? ਫੌਜੀ ਹੋ ਤੁਸੀਂ? ਹਾਂ ਲਾਉਂਦੇ ਸੀਗੇ ਸਰ, ਹੁਣ ਘਟਾ ਵੇ ਦਰਸ਼ਕੋ ਪੈਗ ਨਹੀਂ ਲਾਉਣਾ ਹੈਗਾ। ਇਹ ਤਾਂ ਮੈਂ ਵੈਸੇ ਇਹਨਾਂ ਨੂੰ ਪੁੱਛਿਆ ਹੈਗਾ ਜੀ ਸਰ ਜੀ। ਹਾਂਜੀ ਚਲੋ ਅੱਗੇ। ਪਲਾਂਟ ਸਰ ਜੀ ਹੋਰ ਰੇਅਰ ਪਲਾਂਟ ਹੈ, ਪਾਂਡਵਾਂ ਦੇ ਟਾਈਮ ਦਾ ਹੈ। ਉਹ ਹਾਂ ਪਾਂਡਵਾਂ ਦੇ ਟਾਈਮ ਦਾ ਗੰਨਾ ਹੈ ਇਹ ਵਾਲਾ। ਪਾਂਡਵਾਂ ਦੇ ਟਾਈਮ ਦਾ ਗੰਨਾ ਜੀ ਸਰ। ਇਹਨੂੰ ਪਾਂਡਵਾਂ ਦੀ ਕਮਾਂਡ ਕਹਿੰਦੇ ਸਰ। ਪਾਂਡਵਾਂ ਦੀ ਕਮਾਦ ਕਹਿੰਦੇ ਆ। ਇੱਧਰ ਕਮਾਦ ਉਧਰ ਕਮਾਦ ਜੀ। ਇਹ ਕਿੱਥੋਂ ਲਿਆ ਸੀ ਬੀਜ ਤੁਸੀਂ? ਇਹ ਸਰ ਮੈਂ ਹਿਮਾਚਲ ਪ੍ਰਦੇਸ਼ ਤੋਂ ਲਿਆਇਆ ਸੀ। ਇਹਦੀ ਇਹ ਮਿੱਥ ਹੈਗੀ ਆ ਕਿ ਜਿੱਥੇ ਇਹ ਹੋਵੇ ਉੱਥੇ ਦੀਮਕ ਨਹੀਂ ਲੱਗਦੀ। ਅੱਛਾ ਇਹ ਸੋਚ ਕੇ ਇਸ ਪੌਦੇ ਨੂੰ ਲਗਾਇਆ ਜਾਂਦਾ। ਅੱਛਾ ਜਿੱਥੇ ਇਹ ਹੋਵੇ ਉੱਥੇ ਦੀਮਕ ਨਹੀਂ ਆਉਂਦੀ। ਇਹ ਤਾਂ ਮੈਂ ਬੂਟਾ ਲਾਉਂਗਾ ਘਰ। ਇਹ ਦੀਮਕ ਬੜੀ ਪਰੇਸ਼ਾਨ ਕਰਦੀ ਪੰਜਾਬ ਦੇ ਲਗਭਗ ਸਾਰੇ ਘਰਾਂ। ਮੇਰੇ ਮਾਤਾ ਜੀ ਨੇ ਮੈਨੂੰ ਲੋਕੇਟ ਕਰਵਾਇਆ ਸੀ ਪੌਦਾ। ਇਹ ਕੀ ਕਿਵੇਂ ਲਾਉਣਾ ਹੁੰਦਾ ਇਹੋ? ਸਰ ਇਹ ਗੰਨੇ ਦੀ ਤਰ੍ਹਾਂ। ਅੱਛਾ ਗੰਨੇ ਦੀ ਤਰ੍ਹਾਂ। ਉਹ ਗੰਨੇ ਦੀ ਤਰ੍ਹਾਂ ਕੱਟ ਕੇ ਵੀ ਲੈਂਦੇ, ਉਹ ਕੱਟ ਕੇ ਲੱਗ ਜਾਂਦੀ ਪੂਰੀ। ਵਾਹ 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 ਦਰਸ਼ਕੋ ਇਹ ਤਾਂ ਵਾਕਿਆ ਹੀ ਬਹੁਤ ਇਹਨਾਂ ਨੇ ਕੰਮ ਦੀਆਂ ਗੱਲਾਂ ਦੱਸੀਆਂ ਹੈਗੀਆਂ। ਦੀਮਕ ਇਹੋ ਜਿੱਥੇ ਹੈਗੀ ਜਿਸ ਘਰ 'ਚ ਇਹ ਲਾ ਲਓ ਆਟੋਮੈਟਿਕਲੀ ਸਾਰਾ ਕੁਝ ਠੀਕ ਹੋ ਜਾਏਗਾ। ਆ ਜਿਹੜੇ ਕੇਲੇ ਦਾ ਹੈਗਾ ਜੀ ਸਰ ਜੀ। ਆਪਣੇ ਕੋਲ ਆ ਜਿਹੜਾ ਪਲਾਂਟ ਹੈ ਸਰ ਇਹ ਵੀ ਬਹੁਤ ਪ੍ਰੀਸ਼ੀਅਸ ਪਲਾਂਟ ਹੈ। ਇਹ ਮਹੂਆ ਹੈ ਸਰ। ਇਹਨੂੰ ਕੀ ਕਹਿੰਦੇ? ਮਹੂਆ ਸਰ।
ਮਹੂਆ ਪੰਜਾਬ ਦੇ ਵਿੱਚ ਬਹੁਤ ਘੱਟ ਪੇੜ ਹਨ ਮਹੂਏ ਦੇ ਸਰ। ਅੱਛਾ, ਇਹਦੀ ਕੀ ਖਾਸੀਅਤ ਹੁੰਦੀ ਆ? ਇਹ ਮਹੂਏ ਨੂੰ ਜਿਹੜਾ ਫੁੱਲ ਲੱਗਦਾ ਸਰ ਮਿੱਠਾ ਹੁੰਦਾ ਹੈ। ਅੱਛਾ। ਤੇ ਹਾਥੀ ਮੱਧ ਪ੍ਰਦੇਸ਼ ਬਹੁਤ ਜ਼ਿਆਦਾ ਹੁੰਦਾ ਹੈ। ਆਹੋ। ਤੇ ਹਾਥੀ ਇਹਨਾਂ ਫੁੱਲਾਂ ਨੂੰ ਖਾ ਕੇ ਮਸਤ ਹੋ ਕੇ ਘੁੰਮਦਾ। ਓ ਅੱਛਾ ਅੱਛਾ। ਤੇ ਬੰਦੇ ਵੀ ਸਰ ਇਹਨਾਂ ਦੀ ਵਜ੍ਹਾ ਨਾਲ ਮਸਤ ਹੁੰਦੇ ਆ ਕਿਉਂਕਿ ਮਹੂਏ ਦੀ ਸ਼ਰਾਬ ਬਣਦੀ ਹੈ। ਉਹ ਹਾਂ ਮਹੂਏ ਦੀ, ਹਾਂ ਹਾਂ ਉਹ ਮਸ਼ਹੂਰ ਹੈ ਸਰ ਮਹੂਏ ਦੀ ਸ਼ਰਾਬ, ਮੈਂ ਪੜਿਆ ਹੈਗਾ। ਮੈਂ ਸਰ ਆਪਣੀ ਇਹਦੇ ਵਿੱਚ ਉਹ ਨੈਚੁਰਲ ਇਹੋ ਪ੍ਰਾਪਰਟੀ ਅਲਕੋਹਲ ਵਾਲੀਆਂ। ਇਹ ਮੈਂ ਖਾ ਕੇ ਪਤਾ ਦੇਖਾਂ ਕਿਹੋ ਜਿਹਾ ਹੈਗਾ। ਟਰਾਈ ਕਰ ਲਓ। ਵੈਸੇ ਇਹ ਮੈਂ ਨਹੀਂ ਟਰਾਈ ਕੀਤਾ। ਅੱਛਾ ਚਲੋ ਦੇਖਿਓ ਤੁਸੀਂ ਤਾਂ ਜ਼ਰੂਰ ਖਾਦੇ ਆ ਸਰ। ਅੱਛਾ ਅੱਛਾ, ਕਿਤੇ ਸ਼ਰਾਬੀ ਨਾ ਹੋ ਜਾਏ ਤੁਸੀਂ। ਨਾਰਮਲੀ ਆ ਟੇਸਟ ਨਾ। ਇਹ ਹਰਬਲ ਪਾਰਕ ਬਣਾਉਣ ਵਿੱਚ ਸਰ ਮੇਰੀ ਸੂਰਿਆ ਇਨਕਲੇਵ ਵੈਲਫੇਅਰ ਸੁਸਾਇਟੀ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਆਪਣੀ ਸੁਸਾਇਟੀ ਬਾਰੇ ਵੀ ਚਲੋ ਬਾਕੀ ਇੱਕ ਦੋ ਪਲਾਂਟ ਪਹਿਲਾਂ ਕਰ ਲਈਏ, ਫਿਰ ਸੁਸਾਇਟੀ ਬਾਰੇ ਵੀ ਗੱਲ ਕਰਦੇ। ਹਾਂਜੀ ਹਾਂਜੀ ਸ਼ਰਮਾ ਸਾਹਿਬ, ਇਹ ਕੀ ਆ ਪਲਾਂਟ ਜੀ? ਇਹ ਮਲਟੀ ਸਪਾਈਸ। ਅੱਛਾ, ਮਲਟੀ ਸਪਾਈਸ। ਹਾਂ, ਇਹਨੂੰ ਤੁਸੀਂ ਪੱਤੇ ਨੂੰ ਸੂੰਘ ਕੇ ਖਾ ਕੇ ਦੇਖੋ। ਉਹ ਇਹਨੂੰ ਲੱਗਣਾ ਮੈਂ ਦਾਲਚੀਨੀ ਖਾ ਰਿਹਾ, ਮੈਂ ਲੌਂਗ ਖਾ ਰਿਹਾ, ਮੈਂ ਇਲਾਇਚੀ ਖਾ ਰਿਹਾ। ਸਾਰੀਆਂ ਖੁਸ਼ਬੂਆਂ ਤੁਹਾਨੂੰ ਸਾਰੀਆਂ ਮਲਟੀ ਸਪਾਈਸ। ਜੇ 100 ਬੰਦੇ ਨੂੰ ਤੁਸੀਂ 100 ਪੀਸ ਦਾ ਕਰਕੇ ਦਿਓਗੇ ਤੇ ਸਾਰਿਆਂ ਤੋਂ ਅਲੱਗ-ਅਲੱਗ ਪੁੱਛੋ ਭਾਈ ਜੀ ਕਾਹਦੀ ਖੁਸ਼ਬੂ ਆਈ ਹੈ, ਤੇ ਉਹਨੇ ਡਿਫਰੈਂਟ 100 ਸਪਾਈਸ ਦਾ ਨਾਮ ਲੈਣਾ ਤੇ ਫਲਾਨੀ ਚੀਜ਼ ਦਾ ਹੈ, ਫਲਾਨੀ ਚੀਜ਼। ਇੱਕੋ ਹੀ ਪੌਦੇ ਦੇ ਵਿੱਚ, ਇੱਕੋ ਹੀ ਪੱਤੇ ਦੇ ਵਿੱਚ ਰੱਬ ਨੇ ਸਾਰੀਆਂ ਖੁਸ਼ਬੂਆਂ ਪਾਈਆਂ। ਇਹ ਚਾਹ ਵਗੈਰਾ ਇਹਦੀ ਬਣਾ ਕੇ ਲੈ ਸਕਦੇ ਆ? ਪਾਇਆ ਜਾ ਸਕਦਾ, ਚਾਹ 'ਚ ਪਾਇਆ ਜਾ ਸਕਦਾ, ਮਸਾਲਿਆਂ 'ਚ ਵਰਤਿਆ ਜਾ, ਮਸਾਲਿਆਂ 'ਚ ਵਰਤਿਆ ਜਾ। ਲਓ ਜੀ ਦਰਸ਼ਕੋ, ਇਹ ਪੱਤੇ ਸੁਕਾ ਲਓ ਜਾਂ ਇਦਾਂ ਹੀ ਯੂਜ਼ ਕਰ ਲਓ। ਇਹ ਕਿੱਦਾਂ ਉੱਗੇਗਾ, ਕਿਵੇਂ ਮਤਲਬ ਇਹ ਜੇ ਘਰ? ਇਹਦੀ ਗਰੋਥ ਬੜੀ ਸਲੋ ਹੈ। ਅੱਛਾ। ਇੱਕ ਪਲਾਂਟ ਮੇਰੇ ਕੋਲ ਆਇਆ ਸੀ, ਇਹ 8 ਸਾਲ ਦਾ ਪਲਾਂਟ ਹੋ ਗਿਆ ਤੇ ਅਜੇ ਤੱਕ 5 ਫੁੱਟ ਦਾ ਹੋਇਆ। ਉਹ ਅੱਛਾ, 8 ਦਰਸ਼ਕੋ, ਇਹ 8 ਸਾਲ ਦਾ ਪਲਾਂਟ ਆ ਤੇ ਲਗਭਗ 5 ਫੁੱਟ ਦਾ ਹੈ, 5-6 ਫੁੱਟ ਸਮਝੋ। ਬਹੁਤ ਵਧੀਆ, ਇੱਕ ਯੂਨੀਕ ਆਈਟਮ। ਬਹੁਤ ਵਧੀਆ, ਬਹੁਤ ਵਧੀਆ। ਮੇਰੇ ਮਨ 'ਚ ਇੱਕ ਇੱਛਾ ਸੀਗੀ ਕਿ ਇੱਕ ਜੜੀ ਬੂਟੀ ਲਈ ਲੋਕੀ ਦੂਰ ਦੂਰ ਤੱਕ ਜਾਂਦੇ ਆ। ਕਿਉਂ ਨਾ ਮੈਂ ਕੋਸ਼ਿਸ਼ ਕਰਾਂ ਕਿ ਇੱਕੋ ਹੀ ਥਾਂ ਤੇ ਸਾਰੀਆਂ ਹੀ ਜੜੀ ਬੂਟੀਆਂ ਨੂੰ ਇਕੱਠਾ ਕਰਕੇ ਸਮਾਜ ਦੇ ਭਲੇ ਲਈ ਵੀ ਇੱਥੇ ਆਣ ਤੇ ਆ ਕੇ ਆਪਣੀ ਜ਼ਰੂਰਤ ਦੀ ਬੂਟੀ ਲੈ ਜਾਣ। ਵਾਹ ਵਾਹ ਵਾਹ, ਬਹੁਤ। ਇਸ ਕਰਕੇ ਇਸ ਪਾਰਕ ਦੇ ਵਿੱਚ, ਹਰਬਲ ਪਾਰਕ ਦੇ ਵਿੱਚ ਤਰ੍ਹਾਂ ਦੇ ਪੌਦੇ, ਜ਼ਰੂਰਤ ਦੀਆਂ ਬੂਟੀਆਂ ਜਿਹੜੀਆਂ ਉਹ ਇੱਥੇ ਲਿਆ ਕੇ ਲਗਾਈਆਂ। ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਸੂਰਿਆ ਇਨਕਲੇਵ ਵੈਲਫੇਅਰ ਸੁਸਾਇਟੀ ਦੇ ਸਦੱਸਿਆ ਐਗਜ਼ੀਕਿਊਟਿਵ ਮੇਰੇ ਬਹੁਤ ਜ਼ਿਆਦਾ ਮਿਹਨਤੀ ਔਰ ਬਹੁਤ ਹੀ ਜ਼ਿਆਦਾ ਕੋਆਪਰੇਟਿਵ ਹੈਗੇ ਆ, ਜਿਨ੍ਹਾਂ ਨੇ ਹਰਬਲ ਪਾਰਕ ਬਣਾਉਣ ਵਿੱਚ ਲਗਾਤਾਰ ਆਪਣੇ ਤਨ ਮਨ ਧਨ ਨਾਲ ਮਦਦ ਕੀਤੀ ਹੈ। ਵੈਰੀ ਗੁੱਡ, ਵੈਰੀ ਗੁੱਡ। ਅਸੀਂ ਹੋਰ ਵੀ ਪਾਰਕ ਜਿਹੜੇ ਆ ਸੂਰਿਆ ਇਨਕਲੇਵ ਦੇ ਆਪਣੇ ਗੋਦ ਲਏ ਆ ਸਰ। ਅੱਛਾ, ਗੁੱਡ। ਜਿਨ੍ਹਾਂ ਦੇ ਵਿੱਚ ਅਸੀਂ ਬਹੁਤ ਕੰਮ ਕਰ ਰਹੇ ਹਾਂ। ਬਹੁਤ ਅੱਛਾ। ਨਾਲ এনवायरमेंट ਨੂੰ ਇੱਕ ਨਵੀਂ ਸੇਧ ਦੇ ਰਹੇ ਹੋ ਤੁਸੀਂ। ਨਵੀਂ ਸੇਧ ਦੇਣ ਦਾ ਪ੍ਰਯਤਨ ਕਰ ਰਹੇ ਹਾਂ ਔਰ ਸਾਡੀ ਹਰ ਕੋਸ਼ਿਸ਼ ਰਹਿੰਦੀ ਹੈ ਕਿ ਸਾਨੂੰ 1 ਫੁੱਟ ਵੀ ਜਗ੍ਹਾ ਅਗਰ ਖਾਲੀ ਮਿਲ ਜਾਏ ਕਿਸੇ ਦੇ ਘਰ ਦੇ ਮੂਹਰੇ, ਪਹਿਲਾਂ ਪ੍ਰੈਫਰ ਕਰਦੇ ਹਾਂ ਕਿ ਘਰ ਦੇ ਮੂਹਰੇ, ਘਰ ਦੇ ਲਾਗੇ ਪਲਾਂਟ ਲਗਵਾਈਏ ਜਿੱਤੇ ਉਹ ਉਹਨਾਂ ਨੂੰ ਪਾਲ ਲੈਣ। ਉਹਨੂੰ ਪਸ਼ੂਆਂ ਦਾ ਡਰ ਨਹੀਂ ਹੋਏਗਾ ਤੋੜਨ ਦਾ, ਕੋਈ ਹੋਰ ਨੁਕਸਾਨ ਹੋਣ ਦਾ ਡਰ ਨਹੀਂ ਹੋਏਗਾ, ਤੇ ਉਹ ਬੱਚਿਆਂ ਨੂੰ, ਵੱਡਿਆਂ ਨੂੰ, ਉਹਨਾਂ ਨੂੰ ਪਾਲਣ ਦਾ ਸ਼ੌਕ ਪੈਦਾ ਹੋਇਆ। ਤੇ ਘਰ ਘਰ ਜਾ ਕੇ ਵੀ ਪੌਦੇ ਖੁਦ ਵੀ ਜਾ ਕੇ ਲਾ ਕੇ ਆਈਦੇ। ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਹਾਂਜੀ ਸ਼ਰਮਾ ਸਾਹਿਬ, ਇਹ ਕਿਹੜਾ ਹੈ? ਸਰ ਜੀ, ਇਹ ਪੰਜਾਬ ਦਾ ਮੰਨਿਆ ਪਰਮੰਨਿਆ ਬਾਦਸ਼ਾਹ ਪਲਾਂਟ ਇਹਨੂੰ ਕਿਹਾ ਗਿਆ। ਅੱਛਾ, ਬਾਦਸ਼ਾਹ ਪਲਾਂਟ ਜੀ। ਇਹ ਪਿਲਕਣ ਹੈ ਸਰ। ਪਿਲਕਣ। ਇਹ ਤੋਂ ਘਣੀ ਛਾਂ ਹੋਰ ਕਿਸੇ ਪੇੜ ਦੀ ਨਹੀਂ ਹੁੰਦੀ ਸਰ। ਅੱਛਾ। ਇਹ 10 ਸਾਲ ਦਾ ਡਿਵੈਲਪ ਹੋਇਆ ਪਲਾਂਟ ਹੋਵੇ। ਅੱਛਾ। ਤੇ ਤੁਸੀਂ ਬਰਸਾਤ ਦੀ ਵਰਖਾ ਦੇ ਪਰ ਜ਼ੋਰ ਦੀ ਵਰਖਾ ਦੇ ਵਿੱਚ 2 ਘੰਟੇ ਤੱਕ ਇਹਦੇ ਥੱਲੇ ਖੜੇ ਰਹੋਗੇ, ਤੁਸੀਂ ਗਿੱਲੇ ਨਹੀਂ ਹੋਵੋਗੇ। ਅੱਛਾ, ਇੱਕ ਬੂੰਦ ਥੱਲੇ ਨਹੀਂ ਆਏਗੀ? ਥੱਲੇ ਨਹੀਂ ਆਏਗੀ। ਅੱਗੇ ਤੇ ਅੱਗੇ ਇੰਨਾ ਜ਼ਿਆਦਾ ਘਣਾ ਪਲਾਂਟ ਬਣ ਜਾਂਦਾ ਸਰ। ਇਹਦਾ ਨਾਂ ਕੀ ਦੱਸਿਆ? ਪਿਲਕਣ ਸਰ। ਪਿਲਕਣ। ਇਹ ਬੜ ਔਰ ਪਿੱਪਲ ਦੋਨਾਂ ਦਾ ਮੇਲ ਹੈ, ਦੋਨਾਂ ਦੇ ਗੁਣ ਦੇ ਵਿੱਚ ਹੈਗੇ ਆ। ਅੱਛਾ, ਬੜ ਤੇ ਪਿੱਪਲ। ਬੜ ਤੇ ਪਿੱਪਲ ਪੰਜਾਬ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ। ਇਹ ਮੈਂ ਪਰ ਪਹਿਲੀ ਵਾਰੀ ਇਹ ਸੁਣਿਆ ਹੈਗਾ। ਇਹੋ ਪੰਜਾਬ ਦੇ ਜਲੰਧਰ ਦੇ ਵਿੱਚ ਇਨਕਮ ਟੈਕਸ ਆਫਿਸ ਤੋਂ ਜਿਹੜੀ ਰੋਡ ਲਵਲੀ ਵੱਲ ਨੂੰ ਜਾ ਰਹੀ ਹੈ, ਉਹਦੇ ਤੇ ਵੱਡੇ ਵੱਡੇ ਪੇੜ ਹੈਗੇ ਆ, ਉਹ ਪਿਲਕਣ ਦੇ ਹੀ ਹੈਗੇ। ਜਦੋਂ ਅਸੀਂ ਇੰਪਰੂਵਮੈਂਟ ਟਰਸਟ ਦੇ ਆਫਿਸ ਤੋਂ ਆਹੋ ਨਿਕਲ ਕੇ ਮੋਰੇ ਜਾਂਦੇ ਪਏ ਆ ਸੜਕ ਦੇ ਉੱਤੇ, ਤੇ ਪਿਲਕਣ ਦੇ ਪਲਾਂਟ ਹੈਗੇ। ਅੱਛਾ, ਚਲੋ ਮੈਂ ਦੇਖਦਾ, ਫਿਰ ਧਿਆਨ ਨਹੀਂ ਕੀਤਾ। ਉਹਨਾਂ ਨੇ ਕਾਫੀ ਜਗ੍ਹਾ ਬੜੀ ਅੱਛੀ, ਇਹਦੀ ਟਹਿਣੀ ਤੋਂ ਹੀ ਪੌਦਾ ਤਿਆਰ ਹੋ ਜਾਂਦਾ ਸੀ। ਬਹੁਤ ਵਧੀਆ, ਬਹੁਤ ਵਧੀਆ। ਚਲੋ ਇਹ ਪਲਾਂਟ
ਇੱਕ ਹੋਰ ਮੈਡੀਸਨਲ ਪਲਾਂਟ ਹੈਗਾ ਗੂਲਰ ਸਰ। ਕੀ ਨਾਂ ਇਹਦਾ? ਗੂਲਰ ਦਾ ਪਲਾਂਟ। ਗੂਲਰ। ਇਹਨੂੰ ਫਲ ਲੱਗਦੇ ਆ ਸਰ। ਇਹਦੀ ਕੀ ਖਾਸੀਅਤ ਹੈ? ਇਹ ਦਵਾਈਆਂ ਦੇ ਵਿੱਚ ਸਰ ਗੂਲਰ ਯੂਜ਼ ਹੁੰਦਾ। ਇਹਦੇ ਫਲ ਵੀ ਬੱਚੇ ਖਾਂਦੇ ਆ, ਮਗਰ ਫਲ ਖਾਣ ਤੋਂ ਪਹਿਲਾਂ ਫਲਾਂ ਨੂੰ ਤੋੜ ਕੇ ਰੱਖ ਦਿੱਤਾ ਜਾਂਦਾ ਹੈ। ਅੱਛਾ। ਕਿਉਂਕਿ ਫਲ ਦੇ ਅੰਦਰੋਂ ਬਹੁਤ ਸਾਰੇ ਮੱਛਰ ਵਰਗੇ ਕੀੜੇ ਉੱਡਦੇ ਆ ਸਰ। ਅੱਛਾ। ਤੇ ਉਹ ਜਦੋਂ ਉਹਨੂੰ ਖੋਲ ਕੇ ਰੱਖਦੇ ਆ ਉਹ ਸਾਰੇ ਉੱਡ ਜਾਂਦੇ ਆ, ਫਿਰ ਬੱਚੇ ਉਹਨੂੰ ਖਾ ਲੈਂਦੇ ਆ। ਅੱਛਾ ਅੱਛਾ ਅੱਛਾ। ਅੱਛਾ ਪਲਾਂਟ ਹੈ, ਬਹੁਤ ਵਧੀਆ ਜੀ ਸਰ। ਦੋਨੋਂ ਇਹ ਹੋ ਗਏ ਸਰ। ਉਹ ਧਾਤਕੀ ਹੈ, ਉਹ ਵੀ ਨਹੀਂ ਇੱਥੇ ਲੱਭਦਾ ਕਿਤੇ। ਕਿਹੜਾ? ਧਾਤਕੀ ਸਰ। ਕੀ ਨਾਂ ਇਹਦਾ? ਇਹ ਧਾਤਕੀ ਹੈ ਸਰ ਜੀ। ਧਾਤਕੀ। ਇਹਨੂੰ अब ਮੌਲਾਂ ਲੱਗੇ ਛੋਟੇ ਛੋਟੇ ਲਾਲ ਫੁੱਲ ਲੱਗਦੇ ਆ ਸਰ। ਉਹ ਚਿੜੀਆਂ ਲੰਬੀ ਚੋਂ ਚਾਲੀਆਂ ਆ ਕੇ ਉਹਨਾਂ ਦੇ ਵਿੱਚੋਂ ਰਸ ਪੀਂਦੀਆਂ। ਅੱਛਾ ਅੱਛਾ। ਬਹੁਤ ਹੀ ਵਧੀਆ ਪਲਾਂਟ ਹੈ ਸਰ ਧਾਤਕੀ। ਮੈਡੀਸਨਲ ਵੈਲਿਊ ਵਾਲਾ ਪਲਾਂਟ ਹੈ ਇਹ ਹਿਮਾਚਲ ਪ੍ਰਦੇਸ਼ ਤੋਂ ਲਿਆ ਕੇ ਲਗਾਇਆ ਸੀ ਸਰ। ਵਾਹ ਵਾਹ ਵਾਹ, ਤੁਸੀਂ ਤਾਂ ਪੂਰਾ ਹਿਮਾਚਲ ਪੰਜਾਬ ਵਿੱਚ ਲਿਆ ਕੇ ਰੱਖ ਦਿੱਤਾ ਹੈਗਾ। ਹਾਂ, ਦਾਰਜਲਿੰਗ ਤੱਕ ਸਰ ਦੂਰੋਂ ਦੂਰੋਂ ਜਿੱਥੋਂ ਵੀ ਪੌਦੇ ਮਿਲੇ ਆ ਆ ਲੈਂਦੇ ਆ। ਛੋਟੀ ਛੋਟੀ ਮੈਂ ਕਲਮਾਂ ਲਿਆ ਕੇ ਲਗਾਈਆਂ ਸੀ ਸਰ ਪੀਏਪੀ ਤੋਂ। ਜਦੋਂ ਇਹ ਸੜਕ ਬਣਨ ਲੱਗੀ ਹੈ ਬਾਹਰ ਵਾਲੀ, ਤੇ ਇਹ ਬੂਟੇ ਫਾਈਕਸ ਦੇ ਸੜਕ ਦੇ ਵਿੱਚ ਆ ਗਏ। ਉਹਨਾਂ ਨੇ ਪੱਟੇ ਤੇ ਮੈਂ ਉੱਥੋਂ ਟਹਿਣੀਆਂ ਕੱਟ ਕੇ ਲਿਆਇਆ, ਕਲਮਾਂ ਲਗਾਈਆਂ ਸੀ। ਅੱਛਾ, ਇਹ ਕਲਮਾਂ ਲੱਗੀਆਂ ਸਾਰੀਆਂ। ਕਿੰਨਾ ਵਧੀਆ ਸਰ ਇਹਨਾਂ ਦਾ। ਆਹ ਦੇਖੋ ਦਰਸ਼ਕੋ, ਇਹ ਕਲਮਾਂ ਲਗਾਈਆਂ ਇਹਨਾਂ ਨੇ 10 ਸਾਲਾਂ ਦੇ ਵਿੱਚ ਤੇ ਤਿਆਰ ਹੋ ਗਈਆਂ। ਸਾਹਮਣੇ ਵਾਲਾ ਪਲਾਂਟ ਸਰ ਇਲਾਇਚੀ ਦਾ, ਵੱਡੀ ਇਲਾਇਚੀ ਦਾ। ਅੱਛਾ, ਹਾਂ ਇਹ ਵੱਡੀ ਇਲਾਇਚੀ ਦਾ। ਇਹਦੇ ਪੱਤੇ ਵੱਡੇ ਲੱਗਦੇ ਹੈਗੇ ਉਹਦੇ ਨਾਲ। ਜੀ ਸਰ ਜੀ। ਅੱਛਾ, ਵਿੱਚ ਸਟ੍ਰਾਈਪਸ ਵੀ ਜ਼ਿਆਦਾ ਇਹਦੇ ਵਿੱਚ ਹੈ ਨਾ। ਇਹਦੇ ਵੀ ਸਰ ਇੱਥੇ ਇਲਾਇਚੀ ਤਾਂ ਨਹੀਂ ਲੱਗਦੀ, ਪਰ ਫੁੱਲ ਆ ਜਾਂਦਾ ਸਰ ਜੀ। ਆਪ ਜੀ ਦੇਖ ਰਹੇ ਹੋ। ਅੱਛਾ, ਫੁੱਲ। ਹਾਂ। ਚਲੋ ਖੈਰ, ਇਹ ਜਿਹੜੇ ਪੱਤਿਆਂ ਹੀ ਤਾਂ ਉਸ ਜਿਹੜੀ ਸਮੈਲ ਹੀ ਆ ਜਾਣੀ ਵੱਡੀ ਇਲਾਇਚੀ ਦੀ ਹੈ ਨਾ। ਇਹ ਵੀ ਚਾਹ ਵਿੱਚ ਪਾ ਸਕਦੇ ਆ ਨਾ। ਪਾ ਸਕਦੇ ਆ। ਤੇ ਪੱਤੇ ਤੋਂ ਹੀ ਤੁਸੀਂ ਦਰਸ਼ਕੋ ਕਿਤੇ ਇਦਾਂ ਦਾ ਦੇਖੋ ਤੇ ਪੂਰਾ ਤੁਹਾਨੂੰ ਲੱਗੇਗਾ ਜਿਵੇਂ ਇਲਾਇਚੀ ਤੁਸੀਂ ਖਾ ਰਹੇ ਹੋ, ਵੱਡੀ ਇਲਾਇਚੀ। ਬਹੁਤ ਵਧੀਆ। ਇੱਧਰ ਇੱਕ ਪਲਾਂਟ ਹੈਗਾ ਨਾਗਰ ਮੋਥਾ। ਪਬਲਿਕ ਨੂੰ ਜਿੱਦਾਂ ਜਿੱਦਾਂ ਪਤਾ ਲੱਗਦਾ ਜਾ ਰਿਹਾ, ਅਵੇਅਰ ਹੁੰਦੇ ਜਾ ਰਹੇ ਆ। ਕੀ ਨਾਂ ਇਹਦਾ? ਨਾਗਰ ਮੋਥਾ ਸਰ। ਨਾਗਰ ਮੋਥਾ। ਇਹ ਸਾਹ ਦੀਆਂ ਬਿਮਾਰੀਆਂ ਲਈ ਵਰਤਿਆ ਜਾਂਦਾ, ਇਹਦੀਆਂ ਜੜ੍ਹਾਂ ਸਰ। ਅੱਛਾ ਅੱਛਾ, ਸਾਹ ਦੀਆਂ ਬਿਮਾਰੀਆਂ। ਉਖਾੜਨਾ ਸ਼ੁਰੂ ਹੋ ਗਿਆ ਨਾ ਸਰ। ਇਹ ਬਸ ਅੱਜ ਬਿਆਸ ਤੋਂ ਆਏ ਸੀਗੇ, ਸੇਵਕ ਕੋ ਲੈ ਕੇ ਗਏ ਆ ਬਿਆਸ ਲਈ ਸਰ। ਪਿਛਲੇ ਕੱਲ ਵੀ ਹਰ ਰੋਜ਼ ਕੋਈ ਨਾ ਕੋਈ ਟੋਲੀ ਆ ਰਹੀ ਹੈ, ਸ਼ੇਅਰ ਕਰ ਰਹੇ ਆ ਪਲਾਂਟ ਉਹਨਾਂ ਨਾਲ ਸਰ। ਅੱਛਾ, ਇਹ ਉਹ ਥੱਲਿਓਂ ਕੱਟ ਕੇ ਉਹ ਆਪਣੇ ਘਰ ਲਾ ਲਓ ਜਾ ਕੇ। ਜੀ ਸਰ। ਕਲਮ ਦੀ ਤਰ੍ਹਾਂ ਹੈ। ਕਲਮ ਦੀ ਤਰ੍ਹਾਂ ਥੱਲਿਓਂ ਜੜ੍ਹਾਂ ਸਮੇਤ ਕੱਢ ਕੇ। ਅੱਛਾ, ਜੜ੍ਹਾਂ ਸਮੇਤ ਲਾ ਕੱਢ ਕੇ। ਬਹੁਤ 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 ਵਧੀਆ। ਸ਼ਰਮਾ ਸਾਹਿਬ, ਇਹ ਕਿਹੜਾ ਪਲਾਂਟ ਆ? ਇਹ ਪਲਾਂਟ ਸਰ ਜੀ ਮੋਰਿੰਗਾ ਦਾ ਪਲਾਂਟ ਹੈ। ਮੋਰਿੰਗਾ, ਮੋਨਗਾ, ਸਹਿਜਨ, ਸੁਹੰਜਣਾ, ਇਹਦੇ ਹੀ ਸਾਰੇ ਨਾਂ ਹੈ ਸਰ ਜੀ। ਇਹ 5 ਵਰਗ ਦਾ ਇਸਤੇਮਾਲ ਕੀਤਾ ਜਾਂਦਾ ਸਰ। ਇਹਦੀ ਜੜ ਤੋਂ ਲੈ ਕੇ ਜੜ, ਤਨਾ, ਛਾਲ, ਪੱਤੇ, ਫੁੱਲ, ਫਲ ਸਾਰੇ ਹੀ ਯੂਜ਼ ਹੁੰਦੇ ਆ। ਕਿਹੜੇ ਕਿਹੜੇ ਕੰਮ ਲਈ ਯੂਜ਼ ਹੁੰਦੇ ਆ ਸਰ ਜੀ? ਇਹਦੇ ਜਦੋਂ ਛੋਟਾ ਪੌਦਾ ਹੁੰਦਾ ਤੇ ਜੜਾਂ ਦਾ ਅਚਾਰ ਪਾਇਆ ਜਾਂਦਾ ਸਰ। ਅੱਛਾ, ਜੜਾਂ ਦਾ। ਇਹਦੇ ਵਿੱਚ ਗੁਰਦਾਸਪੁਰ ਸਾਈਡ ਤੇ ਇਹਦੀ ਖੇਤੀ ਕੀਤੀ ਜਾਂਦੀ ਹੈ ਤੇ ਇਹਨਾਂ ਦੀਆਂ ਜੜਾਂ ਦਾ ਅਚਾਰ ਬਹੁਤ ਹੀ ਵਧੀਆ ਅਚਾਰ ਹੁੰਦਾ ਸਰ। ਅੱਛਾ। ਉਹ ਸੁਹੰਜਣੇ ਦਾ ਅਚਾਰ, ਕੋਈ ਸੱਜਣਾ ਦਾ ਅਚਾਰ ਕਹਿੰਦਾ, ਉਹ ਉਹਦੇ ਨਾਂ ਨਾਲ ਵਿਕਦਾ ਸਰ। ਛਾਲ ਜਿਹੜੀ ਹੈ ਇਹਦੀ, ਉਹ ਦਵਾਈਆਂ ਦੇ ਵਿੱਚ ਕੰਮ ਆਉਂਦੀ ਹੈ। ਛਾਲ ਦਵਾਈਆਂ ਤੇ ਇਹਦੇ ਪੱਤੇ ਜਿਹੜੇ ਹੈ ਇਹਦੀ ਸਰ ਸਬਜ਼ੀ ਵੀ ਬਣਦੀ ਹੈ ਤੇ ਬੋਇਲ ਕਰਕੇ ਟੀ ਦੀ ਤਰ੍ਹਾਂ ਵੀ ਲੈ ਜਾਂਦੇ। ਅੱਛਾ। ਇਹਦੇ ਵਿੱਚ ਪ੍ਰੋਟੀਨਸ ਦੀ ਮਾਤਰਾ ਬਹੁਤ ਜ਼ਿਆਦਾ ਹੈ। ਇੱਕ ਗਲਾਸ ਇਹਦੇ ਕਾੜੇ ਦਾ, ਇਹਦੇ ਪੱਤਿਆਂ ਦੇ ਕਾੜੇ ਦਾ 7 ਗਲਾਸ ਦੁੱਧ ਜਿੰਨੀ ਵੈਲਿਊ ਰੱਖਦਾ ਹੈ। ਤੇ ਇਹਨੂੰ ਵੰਡਰ ਟਰੀ ਕਿਹਾ ਗਿਆ, ਸੁਪਰ ਫੂਡ ਆਫ ਦਾ ਵਰਲਡ ਇਹਨੂੰ ਇਸ ਵੇਲੇ ਡਿਕਲੇਅਰ ਕੀਤਾ। ਸੁਪਰ ਫੂਡ ਆਫ ਦਾ ਵਰਲਡ। ਇਹਦੇ ਪੱਤੇ ਅਪਰੋਕਸੀਮੇਟ 1500 ਰੁਪਈਆ ਕਿਲੋ ਐਮਾਜ਼ੋਨ ਤੇ ਇਸ ਵੇਲੇ ਵਿਕ ਰਹੇ ਆ। ਅੱਛਾ ਦਰਸ਼ਕੋ, ਐਮਾਜ਼ੋਨ ਤੇ ਇਹਦੇ ਪੱਤੇ ਜਿਹੜੇ ਆ ਜਿਹੜੇ ਆ ਇਹ 1500 ਰੁਪਏ ਕਿਲੋ ਵਿਕ ਰਹੇ ਹੈਗੇ ਆ। ਤੇ ਇਹਦੀਆਂ ਫਲੀਆਂ ਦੀ ਸਬਜ਼ੀ ਵੀ ਬਣਦੀ ਹੈ ਸਰ, ਅਚਾਰ ਵੀ ਪੈਂਦਾ ਹੈ। ਵਾਹ ਵਾਹ। ਫੁੱਲਾਂ ਦਾ ਵੀ ਰਾਇਤਾ ਬਣਦਾ ਹੈ ਸਰ। ਮਤਲਬ ਇਹਦਾ ਕੋਈ ਵੀ ਪਾਰਟ ਐਸਾ ਨਹੀਂ ਹੈ ਜਿਹੜਾ ਸਾਡੇ ਕੰਮ ਨਹੀਂ ਆਉਂਦਾ। ਸਾਡੇ ਬਜ਼ੁਰਗ ਜ਼ਿਆਦਾ ਪਸ਼ੂਆਂ ਨੂੰ ਆਹਾਰ ਦੇ ਵਿੱਚ ਇਹਦੇ ਟਹਿਣਿਆਂ ਨੂੰ ਵੀ ਛੋਟਿਆਂ ਨੂੰ ਕੱਟ ਕੇ ਖਿਲਾਇਆ ਕਰਦੇ ਸੀ। ਔਰ ਅੱਜ ਸਾਇੰਸ ਵਾਲਿਆਂ ਨੇ ਸਾਬਤ ਕਰ ਦਿੱਤਾ ਹੈ ਕਿ ਪਸ਼ੂਆਂ ਦਾ ਦੁੱਧ ਵਧਾਉਣ ਲਈ 25% ਦੁੱਧ ਜਿਹੜਾ ਹੈ ਇਹਦੇ ਪੱਤੇ ਤੇ ਇਹਦੀਆਂ ਟਹਿਣੀਆਂ ਖਿਲਾਉਣ ਨਾਲ ਵੱਧ ਸਕਦਾ ਹੈ। ਜਿਹੜਾ ਪਸ਼ੂ 4 ਕਿਲੋ ਦੁੱਧ ਦੇ ਰਿਹਾ ਉਹ 1 ਹਫ਼ਤੇ ਬਾਅਦ 5 ਕਿਲੋ ਦੇਣਾ ਸ਼ੁਰੂ ਕਰ ਦੇਗਾ। ਅੱਛਾ, ਇੰਨੀ ਇਹਦੀ ਮੈਡੀਸਨਲ ਪ੍ਰੋਪਰਟੀ ਹੈ। ਇੰਨੀ ਇਹਦੇ ਵਿੱਚ ਪ੍ਰੋਪਰਟੀ ਹੈਗੀ ਆ। ਵਾਹ ਵਾਹ ਵਾਹ। ਦਰਸ਼ਕੋ, ਇਹ ਕਲੋਜ਼ ਅਪ 'ਚ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ,
ਇਹ ਆਪਣੇ ਸਾਡੇ ਪੰਜਾਬ ਵਿੱਚ ਕਿਸਾਨ ਬਹੁਤ ਆ, ਇਹਨਾਂ ਨੂੰ ਇੱਥੋਂ ਦੇਖ ਲਓ ਆ ਥੱਲੇ ਬੇਸ ਹੈਗਾ, ਇਹਦੇ ਤੋਂ ਉੱਪਰ ਚੱਲਦਾ ਚੱਲਿਆ। ਆਹ ਦੇਖੋ ਉੱਪਰ ਕਿੱਡਾ ਵੱਡਾ ਇਹੋ ਹੈ। ਤੇ ਜੇ ਕਿਸਾਨ ਇੱਦਾਂ ਆਪਣੇ ਖੇਤਾਂ ਵਿੱਚ ਜਾਂ ਕਿਤੇ ਇਹੋ ਲਾ ਲੈਣ ਤੇ ਬਾਰੇ ਨਿਆਰੇ ਨਾ ਹੋ ਜਾਣ। ਜੇ 20 ਪਸ਼ੂ ਆ ਤੇ ਉਹ 20 ਕਿਲੋ ਦੁੱਧ ਵੱਧ ਗਿਆ ਉਹਨਾਂ ਦਾ। ਹਾਂ और बहुत ही अच्छा सर। बहुत तेरा ये लिली का फ्लावर है। ये लिली फ्लावरिंग कर रहा है, कितना सोहना लग रहा है। बहुत बढ़िया। इधर मनी प्लांट की बुट है। हां मनी प्लांट। हां हां एक पीपल सेंटर दे विच पीपल सेंटर च लाया। पिपली बनी है सर जी। ਆ ਕਿਹੜਾ ਹੈਗਾ ਆਪਣੇ ਸ਼ਰਮਾ ਸਾਹਿਬ ਜੀ? ਇਹ ਵਾਲਾ ਪਲਾਂਟ, ਇਹ ਵਾਲਾ ਜਾਮਣ ਦੀ ਹੀ ਇੱਕ ਵੈਰਾਈਟੀ ਹੈ ਇਧਰ ਵਾਲਾ। ਅੱਛਾ ਇਹ ਜਾਮਣ ਦੀ ਵੈਰਾਈਟੀ ਆ? ਜਾਮਣ ਦੀ ਇੱਕ ਵੈਰਾਈਟੀ ਹੈ ਸਾਰੇ। ਇਹਨੂੰ ਅਸੀਂ ਪਤਾਮਣ ਕਹਿੰਦੇ ਹਾਂ। ਜਾਮਣ ਜਦੋਂ ਖਤਮ ਹੋ ਜਾਂਦੇ ਆ ਪਤਾਮਣ ਤੋਂ ਬਾਅਦ ਇਹ ਪੱਕਦਾ ਹੈ। ਅੱਛਾ ਮਤਲਬ ਲੇਟ ਜਾਮਣ ਕਹਿ ਲਓ। ਜਾਮਣ ਦਾ ਵੱਡਾ ਭਰਾ ਹੈ। ਵੱਡਾ ਭਰਾ ਹੈ ਤੇ ਮਗਰ ਫਲ ਛੋਟਾ ਹੁੰਦਾ। ਅੱਛਾ ਫਲ ਛੋਟਾ ਹੁੰਦਾ ਤੇ ਮੈਡੀਸਨਲ ਵੈਲਿਊ ਬਹੁਤ ਹੈਗੀ ਹੈ ਸ਼ੂਗਰ ਵਾਲੇ ਨੂੰ। ਸ਼ੂਗਰ ਵਾਲੇ। ਅੱਛਾ ਜਦੋਂ ਜਾਮਣ ਖਤਮ ਹੋ ਜਾਂਦੀ ਉਦੋਂ ਫਿਰ ਇਹਨੇ ਪੱਕਣਾ? ਇਹਦੇ ਪੱਕਣੇ ਸ਼ੁਰੂ ਹੁੰਦੇ ਆ। ਇਹ ਪਤਾਮਣ ਵੀ ਮੈਂ ਪਹਿਲੀ ਵਾਰੀ ਦਰਖਤ ਦੇਖਿਆ ਹੈਗਾ। ਇਹ ਹਿਮਾਚਲ ਦਾ ਬੇਸਿਕਲੀ ਕਿ ਪੰਜਾਬ ਦਾ ਹੀ? ਜੀ ਪੰਜਾਬ ਦਾ ਵੀ ਹੈ, ਹਿਮਾਚਲ ਦਾ ਵੀ ਹੈ ਤੇ ਇਹ ਫੋਰੈਸਟ ਵਾਲਿਆਂ ਨੇ ਜ਼ਿਆਦਾ ਤੋਂ ਜ਼ਿਆਦਾ ਉਗਾਇਆ ਹੈ। ਅੱਛਾ ਫੋਰੈਸਟਰੀ ਨਾਲ ਲਿੰਕ ਰੱਖਦਾ। ਹਾਂ ਇਹ ਫੋਰੈਸਟਰੀ ਨਾਲ। ਆਹ ਵਾਲਾ ਕਿਹੜਾ ਹੈਗਾ? ਆਹ ਵਾਲਾ ਇਹਦੇ ਨਾਲ ਇਹ ਪਾਮ ਹੈ। ਇਹ ਪਾਮ ਹੈ। ਅੱਛਾ ਉਹ ਸੀਗਾ ਆਪਣਾ ਨਾਂ ਇਹਦਾ ਮੈਨੂੰ ਯਾਦ ਆ ਰਿਹਾ, ਡਿਫਰੈਂਟ ਹੈ ਉਹਦੇ ਨਾਲ। ਹਾਂ ਚਲੋ ਪਰ ਬਹੁਤ ਖੂਬਸੂਰਤ ਹੈ। ਹਾਂਜੀ ਇਸੇ ਤਰ੍ਹਾਂ ਇਹ ਦੋ ਪਲਾਂਟ ਮੇਰੇ ਕੋਲ ਹੈਗੇ ਸਰ। ਇਹ ਹੈਗੇ ਆ ਉਹ ਜਿਹਨੂੰ ਜੈਕ ਫਰੂਟ ਕਹਿੰਦੇ ਆ। ਜੈਕ ਫਰੂਟ। ਹਾਂ ਜੈਸ ਆ ਵੀ ਦਰਸ਼ਕੋ ਤੇ ਆ ਵੀ ਜੀ ਸਰ। ਇਹਦੀ ਕੀ ਖਾਸੀਅਤ ਜੈਕ ਫਰੂਟ ਦੀ? ਜੈਕ ਫਰੂਟ ਸਰ ਇਹ ਸਬਜ਼ੀਆਂ ਦੇ ਵਿੱਚ ਵੀ ਇਸਤੇਮਾਲ ਹੁੰਦਾ ਤੇ ਪੱਕਣ ਤੇ ਫਲ ਦੇ ਤੌਰ ਤੇ ਵੀ। ਆ ਜਾਓ ਇੱਧਰ ਕੋਲ ਚਲੀਏ। ਲਓ ਜੀ ਆ ਦੇਖ ਲਓ ਤੁਸੀਂ ਦਰਸ਼ਕੋ। ਬਹੁਤ ਵਧੀਆ, ਬੜਾ ਐਫਰਟ ਆ ਤੁਹਾਡਾ। ਨਾ ਤੇ ਮੈਂ ਇਹਦਾ ਭੁੱਲ ਗਿਆ ਤਾਂ ਨਹੀਂ ਆਇਆ ਸਮਥਿੰਗ ਇਦਾਂ ਦਾ ਮਗਰੀ ਦੀਆਂ ਇਦਾਂ ਗੋਲ ਨਾ ਬਣਾਈਆਂ ਜਾਂਦੀਆਂ ਸਰ ਜੀ। ਇਹ ਛਤਰੀ ਟਾਈਪ ਬਣ ਗਿਆ। ਲਓ ਜੀ ਦਰਸ਼ਕੋ ਇਹ ਛਤਰੀ ਟਾਈਪ ਪੂਰਾ ਇਹੋ ਬਹੁਤ ਵਧੀਆ। ਹਾਂਜੀ ਸ਼ਰਮਾ ਸਾਹਿਬ ਇਹ ਕਿਹੜਾ ਸਰ ਜੀ? ਇਹ ਅਰਜਨ ਦਾ ਪੇੜ। ਹਾਂ ਦਰਸ਼ਕੋ ਇਹ ਜਿਹੜੀ ਮੈਂ ਤੁਹਾਨੂੰ ਛਿੱਲ ਕਹਿ ਰਿਹਾ ਸੀ ਨਾ, ਆਹ ਦੇਖੋ ਇਸ ਤਰ੍ਹਾਂ ਦੀ ਹੁੰਦੀ ਆ। ਆਹ ਜਿਹੜੀ ਛਿੱਲ ਆ ਇਹਨੂੰ ਗ੍ਰਾਈਂਡ ਕਰੋ ਤੇ 1 ਚਮਚਾ ਖਾ ਲਓ ਬਸ ਦੁੱਧ ਵਿੱਚ ਪ੍ਰੈਫਰੇਬਲੀ। ਤੇ ਇਹ ਜਿਹੜਾ ਹੈਗਾ ਤੁਹਾਡੇ ਹਾਰਟ ਨੂੰ ਠੀਕ ਰੱਖਦੀ, ਤਾਕਤ ਦਿੰਦੀ ਆ ਤੇ ਜਿਹੜੀ ਬਲੋਕੇਜ ਹੁੰਦੀ ਹੈ ਕਲੀਅਰ ਕਰਦੀ ਹੈਗੀ। ਅੰਗਰੇਜ਼ੀ ਦਵਾਈਆਂ ਵੀ ਦਰਸ਼ਕੋ ਇਹਦੇ ਤੋਂ ਹੀ ਬਣਦੀਆਂ ਹੈਗੀਆਂ। ਬੇਸਿਕ ਇਨਗਰੀਡੀਐਂਟ ਇਹ ਹੀ ਹੈ। ਇਸੇ ਤਰ੍ਹਾਂ ਇੱਥੇ ਅਨਾਰ ਹੈ ਸਬਜ਼ੀ, ਰਾਤ ਦੀ ਰਾਣੀ ਹੈ। ਅੱਛਾ ਇਹ ਰਾਤ ਦੀ ਰਾਣੀ ਹੈ। ਇਹ ਰਾਤ ਦੀ ਰਾਣੀ ਆ। ਇਹਦੇ ਤੇ ਦਿਨ ਨੂੰ ਖੁਸ਼ਬੂ ਨਹੀਂ ਆਉਂਦੀ, ਦਿਨ ਨੂੰ ਆਉਂਦੀ ਹੈਗੀ ਉਹ ਜਿਹੜਾ ਹੈਗਾ ਦਿਨ ਦਾ ਰਾਜਾ ਹੈਗਾ। ਇਹਦੀ ਰਾਤ ਨੂੰ ਇਹ ਸੁਖਚੈਨ ਦਾ ਜਿਹੜਾ ਛੋਟਾ ਬੂਟਾ ਆਪਾਂ ਦੇਖਿਆ ਸੀ ਇਹ ਉਹਦੇ ਨਾਲ ਦਾ ਵੱਡਾ ਬੂਟਾ ਹੈ। ਅੱਛਾ ਹਾਂ ਸੁਖਚੈਨ। ਵਾਹ ਵਾਹ। ਜਦੋਂ ਸੁੱਖ ਚੈਨ ਚਾਹੀਦਾ ਜਿਸ ਘਰ ਨੂੰ ਤੇ ਬੂਟੇ ਲਾਓ ਆਪਣੇ ਘਰ। ਇਹਦੇ ਥੱਲੇ ਇਹਦੀ ਦਾਤਨ ਕਰੋ ਜੀ। ਇਹ ਇੱਕ ਪਲਾਂਟ ਹੈਗਾ ਸਰ ਜੀ ਸ਼ਰੀਸ਼। ਹੈ ਆ ਜਿਹੜਾ ਵਿੱਚ ਨੂੰ ਪਹਿਲੇ ਨੰਬਰ ਤੇ ਹੈ, ਇਹ ਉੱਪਰ ਨੂੰ ਗਿਆ ਖਿਲ ਕੇ। ਇਹ ਸ਼ਰੀਸ਼ ਹੈ। ਇਹਦੀ ਕੀ ਖਾਸੀਅਤ ਆ? ਜੀ ਸ਼ਰੀਸ਼ ਦਾ ਪਲਾਂਟ ਵੀ ਸ਼ੂਗਰ ਦੀ ਬਿਮਾਰੀ ਲਈ ਇਹਦੇ ਬੀਜ ਇਸਤੇਮਾਲ ਕੀਤੇ ਜਾਂਦੇ ਆ। ਇੱਕ ਸਿਆਣਿਆਂ ਦਾ ਕਹਿਣਾ ਹੈ ਕਿ ਜਿੱਥੇ ਸ਼ਰੀਸ਼ ਹੋਵੇ ਉੱਥੇ ਕੋਈ ਉੱਪਰ ਵਾਲੀ ਛਾਇਆ ਨਹੀਂ ਆਉਂਦੀ ਹੈ, ਜਿਹਨੂੰ ਭੂਤ ਪ੍ਰੇਤ ਕਹਿੰਦੇ ਆ। ਅੱਛਾ। ਔਰ ਮੈਂ ਮੋਸਟਲੀ ਦੇਖਿਆ ਕਿ ਹਰ ਪਾਰਕ ਦੇ ਵਿੱਚ ਇੱਕ ਸ਼ਰੀਸ਼ ਆਪਣੇ ਆਪ ਹੀ ਉੱਗ ਪਿਆ ਦਾ। ਅੱਛਾ। ਉਹ ਜਾਂ ਤੇ ਪੰਛੀਆਂ ਨੇ ਖਾ ਕੇ ਬੀਜ ਉਹਦੇ ਉੱਤੇ ਗਿਰਾਏ ਹੈ, ਮਤਲਬ ਇਹ ਹਰ ਜਗ੍ਹਾ ਤੇ ਪ੍ਰੈਜ਼ੈਂਟ ਹੈਗਾ। ਹੈ ਇੱਕ ਦੀ ਰੇਸ਼ੋ ਦੀ ਬਹੁਤ ਜ਼ਿਆਦਾ ਪਲਾਂਟ ਨਹੀਂ ਹੈਗੇ। ਬਹੁਤ। ਇਹ ਕਿਹੜੇ ਆ ਜੀ? ਸਰ ਜੀ ਇਹ ਸੈਫਰਨ ਹੈ। ਸੈਫਰਨ। ਵਾਹ ਵਾਹ।
ਇਹ ਸੈਫਰਨ ਤਾਂ ਉਧਰ ਕਸ਼ਮੀਰ ਵਿੱਚ ਹੁੰਦਾ ਹੈਗਾ ਸਰ ਜੀ। ਇਹ ਫਲਾਵਰਿੰਗ ਸੈਫਰਨ ਹੈ ਸਰ। ਅੱਛਾ, ਫਲਾਵਰਿੰਗ ਸੈਫਰਨ ਜੀ। ਇਹ ਸਿਰਫ ਫੁੱਲਾਂ ਲਈ, ਚਿੱਟੇ ਫੁੱਲ ਆਉਂਦੇ ਆ, ਪੀਲੇ ਵੀ ਆਉਂਦੇ ਆ। ਅੱਛਾ, ਦੇਖੋ ਫੁੱਲ ਆਏ ਹੋਏ ਹੈਗੇ ਦਰਸ਼ਕੋ। ਇਹ ਕੀ ਆ ਸ਼ਰਮਾ ਸਾਹਿਬ? ਸਰ ਜੀ ਇਹ ਪੁੱਠਕੰਡਾ ਹੈ। ਪੁੱਠਕੰਡਾ, ਹਾਂ ਹਾਂ। ਇਹਦੀ ਕੀ ਖਾਸ? ਹੋਰ ਵੀ ਨਾਵਾਂ ਨਾਲ ਮਸ਼ਹੂਰ ਹੈ ਸਰ ਇਹ। ਇਹਨੂੰ ਲੱਟ ਜੀਰਾ, ਚਿਰਚਿੱਟਾ, ਪੁੱਠਕੰਡਾ, ਆਮ ਤੌਰ ਤੇ ਇਹਨੂੰ ਪੁੱਠਕੰਡਾ ਕਹਿੰਦੇ ਆ। ਕੰਡੇ ਪੁੱਠੇ ਲੱਗੇ ਹੋਏ ਇਹਨੂੰ। ਜੀ ਜੀ ਜੀ। ਇਹਦੀ ਕੀ ਖਾਸੀਅਤ ਹੁੰਦੀ ਮੈਡੀਕਲ? ਜੀ ਇਹਦੀ ਮੈਡੀਸਨਲ ਵੈਲਿਊ ਜਿਹੜੀ ਹੈ, ਇਹ ਲੇਡੀਜ਼ ਦੇ ਵਿੱਚ ਟਿਊਬਸ ਦੇ ਖੋਲਣ ਵਾਸਤੇ ਇਹਦੀਆਂ ਜੜ੍ਹਾਂ ਨੂੰ ਕੁੱਟ ਕੇ ਵੈਦ ਲੋਕ ਦਿੰਦੇ ਆ ਲੇਡੀਜ਼ ਨੂੰ, ਜਿਨ੍ਹਾਂ ਨੂੰ ਬੱਚਾ ਨਹੀਂ ਠਹਿਰਦਾ ਹੈਗਾ। ਬਾਕੀ ਦੰਦਾਂ ਦੇ ਲਈ ਦੀ ਜੜ ਦੀ ਦਾਤਨ ਜਿਹੜੀ ਹੈ ਬਹੁਤ ਹੀ ਉੱਤਮ, ਇਹ ਨੰਬਰ 1 ਤੇ ਹੈ। ਅਗਰ ਤੁਸੀਂ ਇਹਦੀ ਦਾਤਨ ਕਰਕੇ ਦੇਖੋਗੇ ਤੁਹਾਨੂੰ ਇਦਾਂ ਲੱਗੇਗਾ ਇਹਨੂੰ ਮੂੰਹ ਦੰਦਾਂ ਦੇ ਵਿੱਚ ਚਿੱਥਣ ਤੋਂ ਬਾਅਦ ਕਿ ਤੁਸੀਂ ਲਿਸਪਰਿਨ ਦੇ ਨਾਲ ਮਾਊਥ ਵਾਸ਼ ਕਰ ਲਿਆ। ਅੱਛਾ, ਇਹਦੀ ਦਾਤਨ ਤੁਹਾਨੂੰ ਆਏਗੀ। ਓ ਵਾਹ ਵਾਹ ਵਾਹ। ਇਹ ਤਾਂ ਲੋਕੀ ਉਦਾਂ ਹੀ ਇਹਨੂੰ ਲਵਾਰਸ ਪਲਾਂਟ ਕਰਕੇ ਇਹਨੂੰ ਕੱਟ-ਕੁੱਟ ਦਿੰਦੇ ਵਿਚਾਰੇ। ਬਹੁਤ 100 ਤੋਂ ਜ਼ਿਆਦਾ ਬਿਮਾਰੀਆਂ ਦਾ ਇਲਾਜ ਹੈ ਇਹਦੇ ਵਿੱਚ। 100 ਤੋਂ, ਵਾਹ ਵਾਹ। ਇਹ ਬੀਜ ਵੀ ਜਿਹੜੇ ਇਹਨਾਂ ਨੂੰ ਸੁਕਾ ਕੇ ਭੁੰਨ ਕੇ ਸਾਰੀਆਂ ਬਿਮਾਰੀਆਂ, ਜ਼ੁਕਾਮ ਵਿੱਚ ਈਵਨ ਇਹਨਾਂ ਨੂੰ ਭੁੰਨ ਕੇ ਪੋਟਲੀ ਬਣਾ ਕੇ ਸੁੰਘਿਆ ਜਾਂਦਾ, ਉਹਦੇ ਨਾਲ ਵੀ ਜ਼ੁਕਾਮ ਠੀਕ ਹੋ ਜਾਂਦਾ। ਵਾਹ ਵਾਹ। ਉਹ ਵੀ ਗੁਣ ਇਹਦੇ ਵਿੱਚ ਹੈਗਾ ਸਰ। ਵਾਹ ਵਾਹ। ਇੱਕ ਫਲਾਵਰਿੰਗ ਪਲਾਂਟ ਹੈ ਸਰ ਜੀ। ਆਹ ਕਿਹੜਾ ਹੈਗਾ? ਇਹਦਾ ਨੀਲੇ ਫੁੱਲ ਵਾਲਾ ਪਲਾਂਟ ਹੈ। ਅੱਛਾ, ਇਹਦਾ ਨਾਂ ਨਹੀਂ ਮੇਰੇ ਦਿਮਾਗ 'ਚ ਆ ਰਿਹਾ। ਬਹੁਤ ਹੀ ਵਧੀਆ ਨੀਲਾ ਫੁੱਲ ਇਹਦੇ ਤੇ ਆਉਂਦਾ। ਅਦੂਦੀ ਦਾ ਵੀ ਪਲਾਂਟ। ਹਾਂ, ਇਹ ਜਿਹੜੇ ਉਹ ਹੀ। ਹਾਂਜੀ ਸ਼ਰਮਾ ਸਾਹਿਬ, ਇਹ ਕਿਹੜੀ ਨੀਲੇ ਫੁੱਲਾਂ ਵਾਲੀ? ਇਹ ਸਰ ਅਪਰਾਜਿਤਾ ਹੈ। ਅੱਛਾ। ਔਰ ਇਹ ਬੀਜਾਂ ਤੋਂ ਪੌਦਾ ਤਿਆਰ ਕੀਤਾ ਜਾਂਦਾ। ਬੜਾ ਰੇਅਰ ਪਲਾਂਟ ਹੈ ਸਰ। ਨੀਲੇ ਫੁੱਲ ਵਾਲੇ ਪੌਦੇ ਜਿਹੜੇ ਆ ਬਹੁਤ ਘੱਟ ਮਿਲਦੇ ਆ। ਹਾਂ ਹਾਂ। ਆ ਪਾਰਕ ਦੇ ਵਿੱਚ ਮੇਰੇ ਕੋਲ 2 ਕਿਸਮ ਦੇ ਪਲਾਂਟ ਹੈਗੇ ਆ ਜਿਨ੍ਹਾਂ ਨੂੰ ਨੀਲੇ ਫੁੱਲ ਲੱਗਦੇ ਆ। ਇੱਕ ਤੁਸੀਂ ਇਸ ਹੱਬ ਵਿੱਚ ਦੇਖ ਕੇ ਹਟੇ ਹੋ, ਇਹ ਪਲਾਂਟ ਜਿਹੜੇ ਨੀਲੇ ਫੁੱਲਾਂ ਵਾਲੇ ਆ, ਤੇ ਅਪਰਾਜਿਤਾ ਤੇ ਨੀਲਾ ਫੁੱਲ ਆਉਂਦਾ। ਇਹਦੀ ਅਪਰਾਜਿਤਾ ਦੀ ਕੀ ਖਾਸੀਅਤ ਹੁੰਦੀ ਹੈ ਸਰ? ਇਹ ਵੈਦ ਲੋਕ ਇਹਨੂੰ ਬਹੁਤ ਦਵਾਈਆਂ ਦੇ ਵਿੱਚ ਵਰਤਦੇ ਆ। ਕਈ ਬਿਮਾਰੀਆਂ ਦਾ ਇਲਾਜ ਹੈਗਾ ਇਹਨਾਂ। ਅੱਛਾ ਅੱਛਾ, ਗੁੱਡ ਗੁੱਡ, ਬਹੁਤ ਅੱਛਾ। ਇਹ ਤੋਂ ਬਾਅਦ ਸਾਡੇ ਕੋਲ ਅੱਗੇ ਪੱਥਰ ਚੱਟ ਦਾ ਹੱਬ। ਪੱਥਰ ਚੱਟ, ਹਾਂ। ਤੇ ਪੱਥਰ ਚੱਟ ਵੀ ਸਰ ਬਹੁਤ ਜ਼ਿਆਦਾ ਮੈਡੀਸਨਲ ਵੈਲਿਊ ਹੈਗੀ ਹੈ ਇਹਦੀ। ਖਾਸ ਕਰਕੇ ਪਛਾਣ ਪਰਣੀ ਨੂੰ ਸੰਸਕ੍ਰਿਤ ਚ ਕਿਹਾ ਗਿਆ ਸਰ। ਕੀ ਨਾ? ਪਛਾਣ ਪਰਣੀ। ਪਛਾਣ ਪਰਣੀ। ਪਛਾਣ ਪੱਥਰ ਨੂੰ ਕਿਹਾ ਗਿਆ ਤੇ ਪਰਣੀ ਤੋੜਨ ਵਾਲੀ। ਅੱਛਾ ਅੱਛਾ। ਇਹ ਪੱਥਰ ਨੂੰ ਤੋੜਨ ਵਾਲੇ ਪੱਤੇ ਆ ਸਰ। ਅੱਛਾ ਅੱਛਾ। ਔਰ ਇੱਕ ਵਿਸ਼ੇਸ਼ ਮਹੱਤਵ ਇਹਦਾ ਇਹ ਹੈ, ਇਹਦਾ ਨੈਕਸਟ ਪੌਦਾ, ਇਹਦੇ ਪੱਤਿਆਂ ਦੇ ਜਿਹੜੇ ਕੋਰ ਹੈਗੇ ਆ, ਇੱਥੇ ਬੂਟੇ ਤੇ ਲੱਗੇ ਪੱਤੇ ਦੇ ਹੀ ਪੌਦੇ ਨਿਕਲੇ ਆਉਂਦੇ ਆ। ਅੱਛਾ। ਜੇ ਤੁਸੀਂ ਇਹਨੂੰ ਮਿੱਟੀ ਵਿੱਚ ਥੱਲੇ ਰੱਖਦੇ ਹੋ ਤਾਂ ਵੀ ਇਹਨਾਂ ਜਗ੍ਹਾ ਤੋਂ ਨਿਕਲਣੇ ਆ ਸਰ ਜੀ ਪੌਦੇ। ਅੱਛਾ, ਪੌਦੇ ਹੋਰ ਬਣ ਜਾਣਗੇ। ਪੱਤਾ ਜ਼ਮੀਨ 'ਚ ਦਬਾ ਦਿਓ। ਅੱਛਾ, ਉਹਦੇ ਤੋਂ ਨਿਕਲ ਆਉਣਾ। ਇੱਥੋਂ ਹੋਰ ਪੌਦੇ ਤਿਆਰ ਹੋ ਜਾਣ। ਹਾਂ, ਇਹ ਜਦੋਂ ਕਿਡਨੀ ਸਟੋਨਸ ਵਗੈਰਾ ਉਹਨਾਂ ਲਈ ਕੰਮ ਆਉਂਦਾ। ਉਹਨਾਂ ਲਈ ਕੰਮ ਆਉਂਦਾ। ਇਹਦਾ ਰਸ ਕੱਢ ਕੇ 1 ਕੱਪ ਰਸ ਜਿਹੜਾ ਹੈ ਇਹਦਾ ਕੱਢ ਕੇ ਰੋਜ਼ ਸਵੇਰੇ ਖਾਲੀ ਪੇਟ ਲਿਆ ਜਾਂਦਾ। ਔਰ ਇਹ ਕਿਡਨੀ ਸਟੋਨ ਨੂੰ ਵੀ ਤੋੜ ਕੇ ਬਾਹਰ ਕੱਢ ਦਿੰਦਾ। ਬਹੁਤ ਅੱਛੀ ਗੱਲ, ਬਹੁਤ ਵਧੀਆ। ਦਰਸ਼ਕੋ, ਇਹ ਆਮਲਾ ਆ, ਦੇਖੋ ਆਮਲੇ ਲੱਗੇ ਹੋ ਵੀ ਹੈਗੇ ਆ, ਤੁਸੀਂ ਦੇਖਦੇ ਹੋ। ਇਹ ਸ਼ਰਮਾ ਸਾਹਿਬ ਕਿੰਨਾ ਕੁ ਪੁਰਾਣਾ ਹੈਗਾ ਇਹੋ? ਜੀ ਇਹ ਬੂਟਾ 10 ਸਾਲ ਦਾ ਹੋ ਗਿਆ। 10 ਸਾਲ ਦਾ। ਇਹ ਮੈਂ ਆਮਲਾ ਖਾ ਕੇ ਤੇ ਗਮਲੇ ਦੇ ਵਿੱਚ ਬੀਜ ਸੁੱਟਦਾ ਸੀ ਤੇ ਉਹ ਤੋਂ ਪੌਦਾ ਤਿਆਰ ਹੋਇਆ ਸੀ। ਉਹ ਅੱਛਾ, ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਇੱਥੇ ਸ਼ਿਫਟ ਹੋਇਆ ਤੇ ਮੈਂ ਨਾਲ ਲੈ ਕੇ ਆਇਆ ਤੇ ਇੱਥੇ ਲਗਵਾਇਆ ਸੀ। ਅੱਛਾ, ਆਮਲਾ ਖਾ ਕੇ ਉਹ ਬੀਜ ਗਮਲੇ ਵਿੱਚ ਉੱਥੋਂ ਹੋ ਗਿਆ ਤੇ ਉਹ ਫਿਰ ਬਾਅਦ ਚ ਇੱਥੇ ਪਲਾਂਟ ਕਰ। ਇਹ ਤਾਂ ਫਿਰ ਬੀਜ ਉੱਦਾਂ ਹੀ ਸੁੱਟ ਦਿੰਦੇ ਹੈਗੇ, ਜਿੰਨੇ ਮਰਜ਼ੀ ਤੁਸੀਂ ਉਗਾ ਲਓ ਆਮਲੇ। ਹੈ ਸਾਨੂੰ ਚਾਹੀਦਾ ਸਰ ਕਿ ਹਰ ਸੀਜ਼ਨ ਤੇ ਹਰ ਫਲ ਜਿੰਨੇ ਵੀ ਅਸੀਂ ਖਾਂਦੇ ਆ, ਇਹਨਾਂ ਸਾਰਿਆਂ ਦੇ ਬੀਜ ਸਾਂਭ ਕੇ ਰੱਖੀਏ ਤੇ ਇਹਨਾਂ ਨੂੰ ਖਾਲੀ ਥਾਵਾਂ ਦੇ ਉੱਤੇ ਜਿੱਥੇ ਵੀ ਜ਼ਮੀਨ ਦੇਖੀਏ ਉੱਥੇ ਜ਼ਮੀਨ ਦੇ ਮਿੱਟੀ ਦੇ ਨਾਲ ਮਿਲਾ ਦਈਏ। ਫਿਰ ਆਪਣੇ ਆਪ ਹੀ ਰੱਬ ਵਰਖਾ ਪੈਂਦੀ ਹੈ, ਬੂਟੇ ਬਣਦੇ ਆ ਤੇ ਵੱਡੇ ਹੋ ਕੇ ਫਲ ਦੇਣ ਲੱਗ ਜਾਂਦੇ ਆ। ਬਹੁਤ ਵਧੀਆ। ਇੱਕ ਹਰਿਆਵਲ ਨੂੰ ਵਧਾਉਣ ਦਾ ਇਹ ਬਹੁਤ ਹੀ ਅੱਛਾ ਤਰੀਕਾ ਹੈ ਕਿ ਉਹਨਾਂ ਦੀ ਪਾਲਣਾ ਤੇ ਰੱਬ ਕਰਦਾ, ਅਸੀਂ ਤੇ ਸਿਰਫ ਬੀਜ ਬਖੇਰਨੇ। ਬਜਾਏ ਡਸਟਬਿਨ 'ਚ ਸੁੱਟਣ ਦੇ ਉਹਨਾਂ ਨੂੰ ਜ਼ਮੀਨ, ਨੰਗੀ ਜ਼ਮੀਨ ਦੇ ਵਿੱਚ ਸੁੱਟਿਆ ਜਾਏ। ਬਹੁਤ ਅੱਛੀ ਗੱਲ। ਹਾਂਜੀ, ਇਹ ਸ਼ਰਮਾ ਸਾਹਿਬ ਕਿਹੜਾ ਹੈਗਾ ਸਰ ਜੀ? ਇਹ ਆਯੁਰਵੇਦ ਦੀ ਵਿੱਚ ਨੰਬਰ 1 ਤੇ ਜਿਹੜੀ ਬੂਟੀ ਹੈ, ਬਣਾ। ਅੱਛਾ, ਜਿਹੜੀ ਪਹਿਲਾਂ ਵੀ ਤੁਸੀਂ ਕਿਹਾ ਸੀ। ਇਹਨੂੰ ਨਿਰਗੁੰਡੀ ਵੀ ਕਿਹਾ ਗਿਆ ਸਰ। ਨਿਰਗੁੰਡੀ ਦਾ ਪਲਾਂਟ ਹੈ। ਇਹ ਜੋੜਾਂ ਦੀਆਂ ਬਿਮਾਰੀਆਂ, ਹਰ ਬਿਮਾਰੀ ਦੇ ਵਿੱਚ ਇਹ ਵਰਤਿਆ ਜਾ ਸਕਦਾ। ਇੱਥੋਂ ਤੱਕ ਇਹਦੇ ਲਈ ਉਹ ਕਹਾਵਤ ਕਹੀ ਗਈ ਸੀ ਕਿ ਜਿੱਥੇ ਬਣਾ ਬਸੂਟੀ ਵਰੇ ਉੱਥੇ ਇਨਸਾਨ ਕਿਉਂ ਮਰੇ। ਜੇ ਮੈਂ ਇਹਦੇ ਯੂਜ਼ ਗਿਣਾਉਣ ਲੱਗਾ ਸਰ ਤੇ ਸਾਡੇ ਬਜ਼ੁਰਗ
ਬੱਚੇ ਦੇ ਪੈਦਾ ਹੋਣ ਵਾਲੇ ਦਿਨ ਤੋਂ ਲੈ ਕੇ ਉਹਦੇ ਸੁਰਗਵਾਸੀ ਹੋਣ ਤੱਕ ਇਹਨੂੰ ਨਾਲ ਰੱਖਦੇ ਸੀ। ਅੱਜ ਵੀ ਪੰਜਾਬ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਇਹਦੇ ਪੌਦੇ ਮਿਲ ਜਾਣ, ਕਿਉਂਕਿ ਇਹ ਪੋਲਿਊਸ਼ਨ ਨੂੰ ਸਾਰਿਆਂ ਤੋਂ ਜ਼ਿਆਦਾ ਖਤਮ ਕਰਦਾ ਹੈ, ਪੋਲਿਊਸ਼ਨ ਰੋਧੀ ਹੈ। ਇਸ ਕਰਕੇ ਇਹਨੂੰ ਬਜ਼ੁਰਗ ਸ਼ਮਸ਼ਾਨ ਘਾਟਾਂ ਵਿੱਚ ਵੀ ਲਗਾਉਂਦੇ ਸੀ। ਕਾਰਬਨ ਡਾਈਆਕਸਾਈਡ ਐਂਟੀਸੈਪਟਿਕ ਵੀ ਹੈ, ਐਂਟੀਬਾਇਓਟਿਕ ਵੀ ਹੈ, ਐਂਟੀਪੈਰਿਕ ਵੀ ਹੈ। ਹਰ ਜਗ੍ਹਾ ਤੇ ਇਹਦਾ ਯੂਜ਼ ਹੈ। ਬੱਚਾ ਜੰਮਣ ਤੇ ਉਹਦੀ ਮਾਂ ਨੂੰ ਇਸ਼ਨਾਨ ਕਰਾਉਣ ਲਈ ਬੁੜੀਆਂ ਜਿਹੜੀਆਂ ਹੈ ਉਹ ਪਹਿਲੇ ਇਹਦੇ ਪੱਤੇ ਮੰਗਵਾ ਕੇ ਕਾੜ ਕੇ ਤੇ ਉਹਦੇ ਵਿੱਚ ਇਸ਼ਨਾਨ ਕਰਵਾਉਂਦੀਆਂ ਸੀ। ਇਹਦਾ ਮਤਲਬ ਇਹਦੇ ਵਿੱਚ ਕੁਝ ਹੈ। ਇੱਥੋਂ ਤੱਕ ਕਿ ਅੱਜ ਵੀ ਅਗਰ ਸਰਪ ਕਿਸੇ ਨੂੰ ਡੰਕ ਮਾਰ ਜਾਂਦਾ ਹੈ, ਅੱਜ ਵੀ ਕੁਝ ਲੋਕਾਂ ਨੂੰ ਵਿਸ਼ਵਾਸ ਹੈ ਕਿ ਇਹਦੀਆਂ ਟਹਿਣੀਆਂ ਦਾ ਗੁੱਛਾ ਲੈ ਕੇ ਤੇ ਉਹਨੂੰ ਐਦਾਂ ਕਰਕੇ ਜਿੱਦਾਂ ਉਹ ਜਿਹਾ ਲੋਕ ਝਾੜਦੇ, ਝਾੜਨ ਨਾਲ ਵੀ ਕਹਿੰਦੇ ਜ਼ਹਿਰ ਉਤਰ ਜਾਂਦਾ। ਉਹ ਅੱਛਾ। ਇਹਦੇ ਪੱਤੇ ਦੇ ਪਿੱਛੇ ਆ ਜਿਹੜਾ ਵਾਈਟ ਹੈ, ਇੱਥੇ ਕੁਝ ਮੈਡੀਸਨ ਹੈ, ਕੋਈ ਕੈਮੀਕਲ ਹੈ ਜਿਹੜਾ ਕਿ ਸਾਡੀ ਬੋਡੀ ਲਈ ਬਹੁਤ ਹੀ ਅੱਛਾ ਹੈ। ਔਰ ਇਹਦਾ ਰਸ ਜੋੜਾਂ ਦੀਆਂ ਦਰਦਾਂ ਜਾਂ ਕੋਈ ਚੋਟ ਲੱਗ ਜਾਂਦੀ ਹੈ ਉਸ ਵੇਲੇ ਵੀ ਅਸੀਂ ਇਹਨੂੰ ਲੱਭਦੇ ਹਾਂ। ਜੇ ਇਹਦੇ ਸਾਰੇ ਯੂਜ਼ ਗਨਾਈਏ ਤੇ ਅਸੀਂ ਇਹਨੂੰ 100 ਜਗ੍ਹਾ ਇਸਤੇਮਾਲ ਕਰਦੇ ਹਾਂ। ਜਿੱਦਾਂ ਮੈਂ ਕਿਹਾ, ਬੱਚਾ ਹੋਣ ਤੇ ਅਗਰ ਮਾਂ ਨੂੰ ਨਹਿਲਾਇਆ ਜਾਂਦਾ ਹੈ ਇਹਦੇ ਪਾਣੀ ਨੂੰ ਇਹਦੇ ਚ ਉਬਾਲ ਕੇ, ਤੇ ਬੱਚੇ ਦੇ ਜੰਮਣ ਤੇ ਛੋਲੇ ਵੀ ਵੰਡੇ ਜਾਂਦੇ ਆ ਸ਼ੱਕਰ ਦੇ ਨਾਲ, ਤੇ ਛੋਲਿਆਂ ਨੂੰ ਲੁੰਗੇਰਨ ਲਈ ਵੀ ਇਹਦੇ ਪੱਤਿਆਂ ਦਾ ਇਸਤੇਮਾਲ ਕੀਤਾ। ਉਹਨਾਂ ਨੂੰ ਗਿੱਲੇ ਕਰਕੇ ਇਹਦੇ ਪੱਤਿਆਂ ਦੇ ਵਿੱਚ ਲੁੰਗੇਰਿਆ ਜਾਂਦਾ ਕਿ ਉਹਨਾਂ ਨੂੰ ਫੰਗੀ ਨਾ ਲੱਗੇ। ਇਸੇ ਤਰ੍ਹਾਂ ਪੁਰਾਣੇ ਜ਼ਮਾਨੇ 'ਚ ਬੜੇ ਤੰਬਾਕੂ ਪੀਂਦੇ ਹੁੰਦੇ ਸੀ, ਉਹਨੂੰ ਗਰ ਦੇਣਾ, ਉਹਦੇ ਵਿੱਚ ਵੀ ਇਹਦੇ ਪੱਤੇ ਰੱਖਣੇ, ਮਤਲਬ ਇਹ ਫੰਗਸ ਰੋਧੀ ਵੀ ਹੈ। ਇਸੇ ਤਰ੍ਹਾਂ ਹਰ ਜਗ੍ਹਾ ਤੇ ਇਹਦਾ ਯੂਜ਼ ਰਿਹਾ। ਜੇ ਕਣਕ ਕੱਢਣੀ ਹੈ ਤੂੜੀ ਦੇ ਵਿੱਚੋਂ ਅਲੱਗ ਕਰਨੀ ਹੈ, ਜਿਸ ਵੇਲੇ ਜੇ ਫਲਿਆਂ ਦੇ ਨਾਲ ਕਣਕ ਗਾਈ ਜਾਂਦੀ ਸੀ, ਇਹਦੇ ਹੀ ਛਛਰੇ ਬਣਾ ਕੇ ਗੁੱਛੇ ਲੈ ਕੇ ਉਹ ਨਾੜ ਨੂੰ ਅਲੱਗ ਕੀਤਾ। ਫਰੇਜ਼ ਦੁਆਰਾ ਇੱਕ ਵਾਰੀ ਦੱਸਿਓ। ਜਿੱਥੇ ਬਣਾ ਬਸੂਟੀ ਬਰੇ ਉੱਥੇ ਇਨਸਾਨ ਕਿਉਂ ਮਰੇ, ਕਿਉਂ ਉੱਥੇ ਵੈਦ ਨਹੀਂ ਸੀ। ਇਹ ਕਿਹਾ ਗਿਆ ਸੀ। ਬਹੁਤ ਵਧੀਆ। ਹਾਂਜੀ। ਹੋਰ ਇਹਦਾ ਕੋਈ ਹੋਰ ਗਾਉਣ ਵੀ ਹੈਗਾ ਆਪਣੇ ਸ਼ਰਮਾ ਸਾਹਿਬ? ਜਦੋਂ ਮੈਂ ਖੁਦ ਅਜਮਾਇਆ ਹੋਇਆ ਐਕਸਪੀਰੀਅੰਸ ਦੱਸਣ ਲੱਗਿਆ, ਇੱਕ ਵਾਰੀ ਮੈਂ ਹਸਪੀਟਲ ਦੇ ਵਿੱਚ ਐਡਮਿਟ ਸੀ ਤੇ ਪੂਰੇ ਵਾਰਡ ਦੇ ਵਿੱਚ ਲੋਕਾਂ ਨੂੰ ਕੰਜੈਕਟਿਵਾਈਟਿਸ ਹੋ ਗਿਆ, ਉਹ ਜਿਹਨੂੰ ਅੱਖਾਂ ਦੀ ਬਿਮਾਰੀ ਗਰਮੀਆਂ ਦੇ ਵਿੱਚ। ਆਹੋ। ਪਰ ਮੈਂ ਹਰ ਰੋਜ਼ ਸਵੇਰੇ ਉੱਠ ਕੇ ਥੱਲੇ ਸੈਰ ਲਈ ਨਿਕਲਦਾ ਸੀ। ਤੇ ਉਹਨਾਂ ਦੀ ਬਗੀਚੀ ਵਿੱਚ ਹਸਪੀਟਲ ਦੇ ਵਿੱਚ ਇਹਦਾ ਬਣੇ ਦਾ ਬੂਟਾ ਸੀ। ਉਹ ਤੁਹਾਨੂੰ ਪਤਾ ਸੀ? ਹਾਂ, ਮੈਨੂੰ ਪਤਾ ਸੀ। ਮੈਂ ਰੋਜ਼ ਉਹਨੂੰ ਲੈ ਕੇ ਉਹਦੀਆਂ ਟਹਿਣੀਆਂ ਤੇ ਜਿੱਦਾਂ ਲਕਸ਼ਮਣ ਰੇਖਾ ਖਿੱਚੀ ਦੀ ਇਦਾਂ ਖਿੱਚ ਲੈਂਦਾ ਹੁੰਦਾ ਸੀ। ਔਰ ਇੱਕ ਮੈਂ ਹੀ ਬਚਿਆ ਸੀ ਜਿਹਦੇ ਕੰਜੈਕਟਿਵਾਈਟਿਸ ਨਹੀਂ ਸੀ ਹੋਇਆ। ਸਟਾਫ ਵੀ ਪੁੱਛਣ ਲੱਗਿਆ ਸੀ ਵੀ ਤੁਸੀਂ ਕੀ ਪ੍ਰੀਕਾਸ਼ਨ ਲੈਂਦੇ ਹੋ। ਤੇ ਮੈਨੂੰ ਤੇ ਪਤਾ ਸੀ ਕਿ ਮੈਂ ਕੀ ਕਰਦਾ। ਮੈਂ ਇਹਦੀ ਐਂਟੀਸੈਪਟਿਕ ਲੇਅਰ ਆਪਣੀ ਅੱਖਾਂ ਤੇ ਲਗਾਉਂਦਾ ਸੀ ਪ੍ਰਤੀ ਦਿਨ। ਔਰ ਅੱਜ ਵੀ ਮੈਂ ਜਦੋਂ ਵੀ ਕਿਸੇ ਇੰਪੋਰਟੈਂਟ ਕੰਮ ਲਈ ਨਿਕਲਦਾ, ਮੇਰਾ ਇੱਕ ਵਿਸ਼ਵਾਸ ਕਾਇਮ ਹੋ ਗਿਆ ਕਿ ਮੈਂ ਇਹਨੂੰ ਆਪਣੇ ਨਾਲ ਰੱਖਦਾ। ਮੇਰੀ ਜ਼ਿੰਦਗੀ 'ਚ ਕੋਈ ਐਸਾ ਇੰਪੋਰਟੈਂਟ ਕੰਮ ਹੋਇਆ ਸੀ, ਆਇਆ ਸੀ ਕੋਈ ਟਾਈਮ, ਮੈਂ ਬਹੁਤ ਜ਼ਿਆਦਾ ਟੈਂਸ ਸੀ। ਮਗਰ ਬਚਪਨ ਦੇ ਵਿੱਚ ਬੱਚੇ ਸ਼ਰਾਰਤ ਕਰਦੇ ਹੁੰਦੇ ਸੀ, ਕਹਿੰਦੇ ਸੀ ਕਿ ਜੇ ਕਾਮਲ ਕੰਡਾ ਮਾਰ ਬਜਾਂਦਾ, ਬਣਾ ਬਸੂਟੀ ਜਾਨ ਬਚਾਉਂਦਾ। ਮੈਨੂੰ ਉਹ ਕਹਾਵਤ ਜਦੋਂ ਯਾਦ ਆਈ, ਮੈਂ ਉਹਦੇ ਪੱਤੇ ਜੇਬ 'ਚ ਪਾ ਲਏ ਤੇ ਮੇਰਾ ਕੰਮ ਹੋ ਗਿਆ, ਜਿਹਦੀ ਵਜ੍ਹਾ ਨਾਲ ਮੈਂ ਟੈਨਸ਼ਨ ਵਿੱਚ ਸੀ। ਅੱਜ 30 ਸਾਲ ਪਹਿਲਾਂ ਦੀ ਗੱਲ ਹੈ। ਮੈਂ 30 ਸਾਲਾਂ ਤੋਂ ਇਹਨੂੰ ਜਦੋਂ ਵੀ ਕਿਸੇ ਪਾਸੇ ਜਾਣਾ ਆਪਣੇ ਨਾਲ ਰੱਖਦਾ। ਔਰ ਮੈਂ ਆਪਣੇ ਘਰ ਦੇ ਲਾਗੇ ਹਰ ਜਗ੍ਹਾ ਤੇ ਇਹਦੇ ਪੌਦੇ ਉਗਾਉਣ ਦੀ ਕੋਸ਼ਿਸ਼ ਕਰਦਾ। ਬਹੁਤ ਅੱਛਾ। ਅਖੀਰ ਵਿੱਚ ਤੁਸੀਂ ਜਿਹੜੇ ਸਾਡੇ ਦਰਸ਼ਕ ਪੰਜਾਬ ਵਿੱਚ ਦੇਖ ਰਹੇ ਆ, ਦੇਸ਼ਾਂ ਵਿਦੇਸ਼ਾਂ 'ਚ ਦੇਖ ਰਹੇ ਹੈਗੇ ਆ, ਉਹਨਾਂ ਨੂੰ ਮੈਡੀਸਨਲ ਪਲਾਂਟ ਉਗਾਉਣ, ਉਹਨਾਂ ਨੂੰ ਕੋਈ ਸੁਨੇਹਾ ਜ਼ਰੂਰ ਦਿਓ। ਸਰ ਜੀ, ਮੈਂ ਇਹ ਕਹਾਂਗਾ, ਇਹ ਧਰਾ ਭੂ ਵਸੁੰਧਰਾ ਜਿਹੜੀ ਸਾਡੀ ਜ਼ਮੀਨ ਹੈ, ਭਾਰਤ ਮਾਤਾ ਹੈ, ਜਾਂ ਕਿਤੇ ਵੀ ਦੇਸ਼ ਵਿਦੇਸ਼ ਦੇ ਵਿੱਚ ਜ਼ਮੀਨ ਹੈਗੀ ਹੈ, ਇਹਨੂੰ ਜਿੱਥੇ ਵੀ ਨੰਗਾ ਦੇਖੋ ਉਹਨੂੰ ਕਵਰ ਕਰ ਦਿਓ। ਇਹ ਸੋਚੋ ਕਿ ਮੇਰੇ ਮਾਤਾ ਜੀ ਜਿਹੜੇ ਹੈ ਉਹ ਬਿਨਾਂ ਕੱਪੜਿਆਂ ਤੋਂ। ਪੌਦਾ ਲਗਾਉਣਾ, ਜੜੀ ਬੂਟੀ ਦਾ ਮੈਡੀਸਨ ਦਾ ਲਗਾਓ, ਬਹੁਤ ਜ਼ਿਆਦਾ ਯੂਜ਼ਫੁਲ ਹੈ। ਫਲਦਾਰ ਲਗਾਓ, ਬਹੁਤ ਜ਼ਿਆਦਾ ਯੂਜ਼ਫੁਲ ਹੈ। ਜੇ ਉਹ ਵੀ ਨਹੀਂ ਲਗਾ ਸਕਦੇ ਤਾਂ ਛਾਇਆ ਦੇਣ ਵਾਲਾ, ਠੰਡਕ ਪੈਦਾ ਕਰਨ ਵਾਲਾ ਲਗਾਓ। ਆਕਸੀਜਨ ਦੇਣ ਵਾਲਾ ਜ਼ਿਆਦਾ ਪਲਾਂਟਸ ਲਗਾਓ ਇਸ ਧਰਤੀ ਦੇ ਉੱਤੇ। ਆਪਣੀ ਧਰਤੀ ਮਾਂ ਨੂੰ ਜਿਹੜੇ ਆਉਣ ਵਾਲੇ ਪੋਲਿਊਸ਼ਨ ਦੇ, ਗਲੋਬਲ ਵਾਰਮਿੰਗ ਦੇ ਖਤਰੇ ਅੱਜ ਪੈਦਾ ਹੋ ਰਹੇ ਆ,
ਜਿੱਦਾਂ ਉਹ ਕਹਾਵਤ ਹੈਗੀ ਆ, ਗੁਰੂਆਂ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਅਗਰ ਅਸੀਂ ਗੁਰੂਆਂ ਦੇ ਉਸ ਕਹੇ ਨੂੰ ਮੰਨ ਕੇ, ਬਾਬੇ ਨਾਨਕ ਦੀਆਂ ਇਹ ਗੱਲਾਂ ਨੂੰ ਮੰਨ ਕੇ ਅੱਜ ਉਹਨਾਂ ਦਾ ਦਿਹਾੜਾ 550ਵਾਂ ਪ੍ਰਕਾਸ਼ ਉਤਸਵ ਆ ਰਿਹਾ, ਉਹਦੇ ਤੇ ਇੱਕ ਇਹ ਪ੍ਰਣ ਕਰ ਲਈਏ ਕਿ ਅਸੀਂ ਹਰ ਸਾਲ ਹਰ ਬੰਦੇ ਨੇ ਬੂਟੇ ਲਾਉਣੇ ਆ ਆਪਣੇ। ਜ਼ਿਆਦਾ ਨਹੀਂ ਤਾਂ ਮੈਂ ਇੰਨੀ ਗੱਲ ਕਹਾਂਗਾ ਕਿ ਸਾਡੇ ਘਰ ਅਸੀਂ ਸਾਰੇ ਜੰਮੇ ਆ ਤੇ ਜਨਮ ਦਿਨ ਸਾਰੇ ਹੀ ਮਨਾਉਂਦੇ ਆ। ਕੋਈ ਕੇਕ ਕੱਟ ਕੇ ਮਨਾਉਂਦਾ ਤੇ ਕੋਈ ਚਾਹ ਪੀ ਕੇ ਮਨਾਉਂਦਾ, ਕੋਈ ਜ਼ਿਆਦਾ ਆਯਾਸ਼ੀਆਂ ਕਰ ਲੈਂਦਾ। ਮਗਰ ਥੋੜੀ ਜਿਹੀ ਮਦਦ, ਥੋੜੀ ਜਿਹੀ ਮਿਹਨਤ, ਥੋੜਾ ਜਿਹਾ ਆਪਣਾ ਝੁਕਾਅ ਪੌਦਿਆਂ ਵੱਲ ਨੂੰ ਕਰਕੇ, ਜ਼ਿਆਦਾ ਨਹੀਂ ਤੇ ਹਰ ਬੰਦਾ ਆਪਣੇ ਜਨਮ ਦਿਨ ਤੇ ਇੱਕ ਪੌਦਾ ਲਾਵੇ ਤੇ ਨਾਲ ਉਹਨੂੰ ਪਾਲੇ। ਸਿਰਫ ਲਾਣ ਨਾਲ ਨਹੀਂ, ਲਾਣ ਲੱਗਿਆ ਤਾਂ ਅਸੀਂ 100 ਪੌਦਾ ਲਾ ਦੇ। ਮੰਨ ਲਓ 70 ਸਾਲ ਜੀਆ ਤੇ 70 ਪੌਦੇ ਲਾ ਦੇਗਾ। 70 ਪੌਦੇ ਲਾ ਦੇਗਾ ਤੇ 5-6 ਪੌਦੇ ਉਹਨੇ ਆਪਣੀ ਜ਼ਿੰਦਗੀ 'ਚ ਖਰਾਬ ਕੀਤੇ ਤੇ ਉਹਨੇ ਤੇ ਰੇਸ਼ੋ ਜਿਹੜੀ ਆ ਉਹ ਬਰਾਬਰ ਕਰ ਦੇਗਾ। ਚਲੋ ਬਹੁਤ ਅੱਛਾ ਲੱਗਾ ਸਾਨੂੰ ਰੋਸ਼ਨ ਲਾਲ ਸ਼ਰਮਾ। ਮੈਂ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਦਿੰਦਾ ਸਰ ਜੀ ਆਪ ਜੀ ਦਾ। ਥੈਂਕ ਯੂ।